ਕੱਲ ਅੱਜ ਤੁਹਾਡੇ ਕੋਲ ਮੈਂ ਪਹੁੰਚ ਗਿਆ ਹਾਂ ਤੁਹਾਡਾ ਜੋ ਪਵਨ ਸੋਢੀ। ਕੀ ਹਾਲ ਆ ਸਾਰਿਆਂ ਦਾ? I hope you guys are having an amazing ਹੁਣ ਸੱਚ ਈਸਟਰ ਵੀ ਆ ਗਈ ਹੈ। ਦੇਖੋ ਅਸੀਂ 8 ਵਜੇ ਆਪਣੇ ਸਟੂਡੀਓ ਦੇ ਵਿੱਚ ਬੈਠੇ ਹਾਂ 8 o'clock ਤੁਹਾਡੇ ਨਾਲ ਰਾਜ ਗੱਲਾਂ ਕਰਾਂਗੇ in today's show. So there's a lot to talk about today actually ਜਿਹੜੇ ਅੱਜ ਦੇ ਸ਼ੋਅ ਦੇ ਵਿੱਚ ਹੈਗਾ ਆ। ਅੱਜ ਅਸੀਂ ਕਾਫੀ ਗੱਲਾਂ ਕਰਾਂਗੇ on different type of topics. really ਅੱਜ ਮੈਂ ਗੱਲ ਕਰਨਾ ਚਾਹਦਾ ਸੀਗਾ ਸਟੈਂਪ ਡਿਊਟੀ ਤੇ, ਪਰ ਜਿੱਦਾਂ ਤੁਹਾਨੂੰ ਪਤਾ ਹੈਗਾ ਆ ਜਿਹੜੇ ਸਾਡੇ ਜੋ ਸਰੋਤਿਆਂ ਦੀਆਂ ਫਰਮਾਇਸ਼ਾਂ ਹੁੰਦੀਆਂ ਆ, ਇਹ ਜਿਹੜੇ ਮੈਂ ਸ਼ੋਅ ਕਰਦਾ ਹੁੰਦਾ ਮੈਂ ਆਪਣੇ ਸਰੋਤਿਆਂ ਦੀ ਫਰਮਾਇਸ਼ਾਂ ਤੇ ਕਰਦਾ ਹੁੰਦਾ ਜੋ ਸਾਡੇ ਸਰੋਤੇ ਲਾਈਕ ਕਰਦੇ ਆ। what is their demand, ਉਹ ਕੀ ਚਾਹੁੰਦੇ ਆ, ਅਸੀਂ ਉਹ ਤੇ ਸ਼ੋਅ ਕਰੀਦੇ ਹੁੰਦੇ ਆ। ਸੋ ਇਸ ਵੀਕ ਕਾਫੀ ਅਸੀਂ ਕੰਟੀਨਿਊਸ ਥੋੜਾ ਜਿਹਾ ਰੱਖਾਂਗੇ ਲਾਸਟ ਵੀਕ ਦੇ ਸ਼ੋਅ ਫਰੋਮ ਜੇ ਅਸੀਂ ਗੱਲਾਂ ਕਰਦੇ ਸੀਗੇ ਹੌਲੀਡੇ ਲੈਟਸ। ਹਾਂਜੀ ਤਿਆਰ ਹੋ ਜਾਓ ਫਿਰ ਹੌਲੀਡੇ ਲੈਟਸ। ਹਾਂ ਮੈਂ ਤਾਂ ਆਪ ਕੱਲ ਨੂੰ ਚੱਲਣਾ ਹੈ, ਮੈਂ ਕਿਹਾ ਹਾਂ 2 ਦਿਨਾਂ ਲਈ ਚੱਲਦੇ ਕਿਤੇ। ਸੋ ਜਿਹੜੇ ਹੌਲੀਡੇ ਲੈਟਸ ਆ ਕਾਫੀ ਸਾਡੇ ਕੋਲ ਫੋਨ ਕਾਲ ਆਏ ਸਾਡੇ ਆਫਿਸਾਂ ਦੇ ਵਿੱਚ। ਕਾਫੀ ਮੈਨੂੰ ਆਪਣੇ ਸਰੋਤਿਆਂ ਨਾਲ ਗੱਲਾਂ ਵੀ ਹੋਈਆਂ ਹੈਗੀਆਂ। ਸਰੋਤਿਆਂ ਨੇ ਕਿਹਾ ਭਾਜੀ ਮਾਰੀਆਂ ਹੋਰ ਗੱਲਾਂ ਕਰਿਓ, ਆਹ ਜਿਹੜੇ ਤੁਸੀਂ ਹੌਲੀਡੇ ਲੈਟਸ ਵਾਲੀ ਤੁਸੀਂ ਗੱਲਾਂ ਕੀਤੀਆਂ ਨਾ ਸਾਨੂੰ ਬੜੀਆਂ ਘੈਂਟ ਲੱਗੀਆਂ ਗੱਲਾਂ। ਹਾਂ ਉਹ ਇਹ ਯੂਜ਼ ਕਰਦੇ ਹੁਣ these days ਘੈਂਟ। ਹਾਂ ਘੈਂਟ ਦਾ ਜਿਹੜੇ ਬਜ਼ੁਰਗਾਂ ਨੂੰ ਨਹੀਂ ਪਤਾ ਹੁੰਦਾ ਮੀਨਸ ਉਹਨਾਂ ਨੂੰ ਬਹੁਤ ਵਧੀਆ ਗੱਲਾਂ ਲੱਗੀਆਂ। ਫੋਰ ਐਗਜ਼ਾਮਪਲ ਅੱਜ ਜਿਹੜੀ ਅਸੀਂ ਲਾਸਟ ਵੀਕ ਕਰਦੇ ਸੀਗੇ ਹੌਲੀਡੇ ਲੈਟਸ ਬਾਰੇ ਕਿ ਜਿਹੜੇ ਹੌਲੀਡੇ ਲੈਟਸ ਆ ਇਹ ਚੀਜ਼ ਇੱਦਾਂ ਦੀ ਆ, ਇਹਦੇ ਵਿੱਚ ਪੈਸਾ ਵੀ ਬਹੁਤ ਬਣਦਾ ਆ। ਮੈਂ ਲਾਸਟ ਵੀਕ ਉਹ ਸਮਝ ਕੀਤੀਆਂ ਸਾਰੀਆਂ ਹੋਟਲਾਂ ਬਾਰੇ, ਜਿਹਨਾਂ ਨੇ ਕੋਈ ਹੋਟਲ ਦੇ ਬਿਜ਼ਨਸ ਵਿੱਚ ਜਾਣਾ ਚਾਹਦਾ ਆ ਉਹ ਦੇ ਵਾਂਟ ਟੂ ਸਟਾਰਟ ਅ ਬਿਜ਼ਨਸ ਇਨ ਦੈਟ ਸਾਈਡ ਆਫ ਸੈਕਟਰ। ਯਾ ਸੋ ਮੈਂ ਅੱਧੀ ਤੁਹਾਨੂੰ ਬੋਲੂੰਗਾ। ਆਲਸੋ ਇਸ ਵੀਕ ਸਾਡੀਆਂ ਲਾਈਨਾਂ ਵੀ ਖੁੱਲ੍ਹ ਗਈਆਂ, ਦੇਖ ਲਓ ਜੀ ਸਾਡੀਆਂ ਲਾਈਨਾਂ ਖੁੱਲੀਆਂ ਆ। ਔਨ ਦ ਬੋਟਮ ਕਿਸੇ ਨੇ ਕੋਈ ਫੋਨ ਕਰਨਾ ਆ, anybody that wants to ring in ਤੁਸੀਂ ਜੀ ਭਰ ਕੇ ਕਰ ਸਕਦੇ ਹੋ। you can ring in and you can talk to us about what you feel, what you want to talk about, and it's very important ਮੈਂ ਆਪਣੇ ਸਾਈਡ ਤੋਂ ਹਮੇਸ਼ਾ ਟਰਾਈ ਕਰਦਾ ਹੁੰਦਾ ਜਿੰਨਾ ਕੋਈ ਮੈਨੂੰ ਪਤਾ ਹੈਗਾ ਆ। it's also very important to get your own guidance. ਠੀਕ ਨਹੀਂ? ਕੋਈ ਵੀ ਤੁਸੀਂ ਆਪਣਾ ਕੋਈ ਚੀਜ਼ ਲੈਣੀ ਆ ਜਾਂ ਕੋਈ ਪ੍ਰੋਪਰਟੀ ਲੈਣੀ ਆ ਜੋ ਕੋਈ ਤੁਸੀਂ ਇਨਵੈਸਟਮੈਂਟ ਸੋਚਦੇ ਆ ਉਹਦਾ ਪਹਿਲਾਂ ਪੁੱਛਣਾ ਬਹੁਤ ਜ਼ਰੂਰੀ ਹੁੰਦਾ। ਠੀਕ ਨਹੀਂ ਗੱਲ? it is very important। ਇਹ ਨਹੀਂ ਹਾਂ ਜੋ ਸੋਢੀ ਭਾਜੀ ਕਹਿੰਦਾ। ਹਾਂ ਕਿ ਜਿਹੜਾ ਮੇਰਾ for example the way I try to explain maybe ਤੁਹਾਨੂੰ different understanding ਹੋਵੇ। ਮੈਂ ਹੈਗਾ ਥੋੜ੍ਹਾ ਜਿਹਾ ਸਿੱਧਾ ਬੰਦਾ ਤੋਂ ਗੋਲ ਮੋਲੇ ਗੱਲਾਂ ਕਰਨੀਆਂ ਹੁੰਦੀਆਂ ਤੋਂ ਮੈਂ ਹੈਗਾ ਡਾਇਰੈਕਟ ਥੋੜ੍ਹਾ ਜਿਹਾ ਬੰਦਾ ਗੱਲਾਂ ਕਰਨ ਦੇ। ਸੋ ਤਾਂ ਹੀ ਮੈਂ ਕਹਿੰਦਾ ਹੁੰਦਾ if ਤੁਸੀਂ ਕਿਸੇ ਨੇ ਫੋਨ ਕਰਨਾ ਅੱਜ ਥੱਲੇ ਦੇ ਲਾਈਨਾਂ ਵੀ ਖੁੱਲ੍ਹ ਗਈਆਂ ਆਪਣੇ ਅਸੀਂ ਸਟੂਡੀਓ ਦੇ ਵਿੱਚ ਆ, ਤੁਸੀਂ ਅੱਜ ਰੱਜ ਕੇ ਗੱਲਾਂ ਸਾਡੇ ਨਾਲ ਕਰ ਸਕਦੇ ਹੋ। you can call us today। ਪਰ ਜਿਹੜਾ ਅਸੀਂ continuously ਹੁਣ ਕਰਾਂਗੇ because there's a lot we need to really talk about and ਤੁਹਾਨੂੰ ਪਤਾ ਹੀ ਆ ਹਫ਼ਤੇ ਬਾਅਦ ਆਈਦਾ ਆ maybe about 50 ਮਿੰਟ ਤੱਕ ਹੁੰਦੇ ਆ 45 ਮਿੰਟ 50 ਮਿੰਟ ਹੁੰਦੇ ਆ ਗੱਲਾਂ ਕਰਨ ਦੇ। ਸੋ ਇੱਕ ਆਪਣੇ ਸਰੋਤਿਆਂ ਦਾ ਆਇਆ ਸੀ ਆਪਣਾ ਜਗੀਰ ਸਿੰਘ। ਕਿਆ ਬਾਤ, ਕਿੱਦਾਂ ਦਾ ਨਾਂ ਹੈ ਆਪਣੇ ਭਾਜੀ ਉਹਨਾਂ ਦਾ। ਭਾਈ ਇੰਨਾ ਮੈਨੂੰ ਵਧੀਆ ਤੁਹਾਡਾ ਨਾਂ ਲੱਗਿਆ ਨਾ ਜਗੀਰ ਸਿੰਘ। ਉਹ ਕਹਿੰਦਾ ਭਾਜੀ ਮੇਰਾ ਨਾਂ ਲਿਓ TV ਤੇ ਆ। ਮੈਂ ਕਿਹਾ ਫਿਕਰ ਨਾ ਕਰਿਓ ਭਾਜੀ ਮੈਂ ਠੋਕ ਕੇ ਤੁਹਾਡਾ ਖੁੱਲ੍ਹ ਕੇ ਨਾਂ ਲਊਂਗਾ। ਸੋ ਜਗੀਰ ਸਿੰਘ ਜੀ ਆ ਤੁਹਾਡੇ ਲਈ ਆ ਜਿਹੜਾ ਹੁਣ ਤੁਸੀਂ ਪੁੱਛਦੇ ਸੀ ਭਾਜੀ ਮੇਰੇ ਕੋਲ $2 ਮਿਲੀਅਨ ਹੈਗਾ, $500,000 ਹੈਗਾ, ਮੈਂ ਕੀ ਲੈ ਸਕਦਾ ਹਾਂ। ਸੋ ਜਗੀਰ ਸਿੰਘ ਜੀ ਭਾਜੀ ਸੁਣ ਲਓ ਇਹ ਤੁਹਾਡੇ ਲਈ ਆ। and anybody else that wants to invest in that type of holiday let property ਤੁਸੀਂ ਕਰ ਸਕਦੇ। ਸੋ ਜਿਹੜੀ holiday lets ਹੈਗੀਆਂ ਪ੍ਰੋਪਰਟੀਆਂ ਉਹਦੇ ਵਿੱਚ ਤੁਹਾਨੂੰ ਐਕਸਪੀਰੀਅੰਸ ਹੋਣਾ ਚਾਹੀਦਾ। ਪਹਿਲਾ ਨੰਬਰ 1 ਚੀਜ਼ ਇਹ ਆ, ਜਦੋਂ ਮੈਂ ਤੁਹਾਨੂੰ ਲਾਸਟ ਵੀਕ ਦੇ ਸ਼ੋਅ 'ਚ ਵੀ ਦੱਸਿਆ ਸੀ ਨਾ
एक्सपीरियंस इज अ मस्ट। अखा मीच के ਜਾਂ ਆਪਣੀ ਬਲਬੀਰੋ ਭਾਬੀ ਦੀ ਗੱਲ ਸੁਣ ਕੇ ਜਾਂ ਕਿਸੇ ਦੀ ਹੋਰ ਬਿੱਲੇ ਭਾਜੀ ਦੀ ਗੱਲ ਸੁਣ ਕੇ ਉਹਦੀ ਨਾ ਕੋਈ ਪ੍ਰੋਪਰਟੀ ਤੁਸੀਂ ਖਰੀਦ ਲਿਓ। ਹਾਂ ਅਸੀਂ ਕੋਈ ਪ੍ਰੋਪਰਟੀ ਉੱਦਾਂ ਖਰੀਦੀ ਹੈ, ਅਸੀਂ ਸਾਡਾ ਬਿੱਲਾ ਭਾਜੀ ਹੈਗਾ, ਲੈ ਬਿੱਲਾ ਭਾਜੀ ਕਹਿੰਦਾ ਤੂੰ ਲੈ ਲਾ ਪ੍ਰੋਪਰਟੀ, ਤੈਨੂੰ ਕੀ ਆ। ਐਕਸਪੀਰੀਅੰਸ ਹੋਵੇ ਨਾ, ਲਾਇਸੈਂਸ ਤੁਹਾਡੇ ਕੋਲ ਹੋਵੇ ਨਾ, ਤੁਸੀਂ ਫਿਰ ਫਸ ਸਕਦੇ ਆ, ਠੀਕ ਨਹੀਂ। ਸੋ ਤਾਂ ਹੀ ਮੈਂ ਕਹਿੰਦਾ ਨਾ ਪਹਿਲਾਂ ਛੋਟੀ ਤੋਂ ਸਟਾਰਟ ਆਫ ਕਰਿਆ ਕਰੋ। ਪਰ ਜਿਹੜਾ ਸਾਡਾ ਜਹੀਰ ਭਾਜੀ ਆ, ਇੱਕ he's got quite a bit of experience. We've known him for quite a while. So going into holiday lets it's one of those properties where thako kafi varieties hagiyan, especially depending on where you want to go, just kithe lena chaਹੁੰਦੇ ਆ। ਕਈ ਲੋਕੀ ਇਹ ਵੀ ਸੋਚਦੇ ਆ ਅਸੀਂ 20 ਮਾਈਲ ਰੇਡੀਅਸ ਦੇ ਵਿੱਚ, ਅਸੀਂ 30 ਮੀਲ ਰੇਡੀਅਸ ਦੇ ਵਿੱਚ ਅਸੀਂ ਘਰ ਲੈਣਾ ਹੌਲੀਡੇ ਹੋਮ। ਕਈ ਲੋਕੀ ਹਰੇ ਕੋਈ ਨਹੀਂ ਅਸੀਂ ਤਾਂ ਮਾਰਕੀਟ ਲਵਾਂਗੇ, ਅਸੀਂ ਤਾਂ ਬੋਰਨਮਸ ਚੱਲਾਂਗੇ, ਅਸੀਂ ਤਾਂ ਸੈਂਡ ਬੈਂਕ ਚੱਲਾਂਗੇ, ਠੀਕ ਨਹੀਂ ਗੱਲਾਂ। ਸੋ ਇਹ ਤੁਹਾਡੇ ਉੱਪਰ ਹੁੰਦਾ ਤੁਹਾਨੂੰ ਕਿੱਦਾਂ ਦੀ ਪ੍ਰੋਪਰਟੀ ਚਾਹੀਦੀ ਆ, ਠੀਕ ਆ। ਇਟਸ ਆਲ ਡਿਪੈਂਡਿੰਗ ਔਨ ਤੁਸੀਂ ਕਿੰਨੇ ਤੱਕ। ਇਨ ਮਾਈ ਓਪੀਨੀਅਨ ਜੇ ਥੋੜਾ ਕੋ ਕਿਸੇ ਕੋਲ ਐਕਸਪੀਰੀਅੰਸ ਹੈਗਾ, ਉਹ somebody that is really experienced, ਬੇਸ਼ੱਕ ਤੁਸੀਂ ਅਮਰੀਕਾ ਲੈ ਲਓ ਪ੍ਰੋਪਰਟੀ, ਉਹ ਤੁਹਾਡੇ ਫਿਰ ਐਕਸਪੀਰੀਅੰਸ ਤੇ ਹੁੰਦਾ। ਕਈ ਆਪਣੇ ਹੈਗੇ ਆ ਜਿਹਨਾਂ ਨੇ ਅਮਰੀਕਾ ਚ ਲਈਆਂ, ਕੈਨੇਡਾ ਚ ਲਈਆਂ, ਤੁਸੀਂ ਬਿਲੀਵ ਨਹੀਂ ਕਰਦੇ। ਮੈਂ ਕੱਲ ਇੱਕ ਸ਼ੋਅ ਦੇ ਟੀਵੀ ਤੇ ਸ਼ੋਅ ਤੇ ਇਹ ਦੱਸਦੇ ਸੀ, ਹੁਣ ਆਪਣੇ ਇੰਡੀਆ ਦੇ ਵਿੱਚ ਵੀ ਹੁਣ ਕਾਫੀ ਜਿਹੜੇ Airbnb ਦੇ ਆ ਉਹ ਹੁਣ ਇੰਡੀਆ ਦੇ ਵਿੱਚ ਵੀ ਕਰਨ ਲੱਗ ਪਏ ਹੌਲੀਡੇ ਲੈਟਸ, ਇੰਡੀਆ ਦੇ ਵਿੱਚ ਵੀ। ਸੋ ਕਿਸੇ ਨੇ ਥੋੜੇ ਚਲੇ ਜਾਣਾ, ਮਹੀਨੇ 2 ਹਫ਼ਤੇ ਲਈ ਜਾਣਾ ਜਾਂ ਹਫ਼ਤੇ ਲਈ ਜਾਣਾ, ਕਿਸੇ ਨੇ ਫੈਮਿਲੀ ਨੇ ਜਾਣਾ, ਹੁਣ ਤਾਂ ਤੁਸੀਂ ਇੰਡੀਆ ਦੇ ਵਿੱਚ ਵੀ ਆ ਕੇ ਕਿਰਾਏ ਤੇ ਘਰ ਲੈ ਸਕਦੇ ਆ ਥੋੜੇ ਚਿਰ ਲਈ ਵੀ। So there's a lot of demand, you know, in this type of business, but ਮੈਂ ਫਿਰ ਤੁਹਾਨੂੰ ਉਹ ਚੀਜ਼ ਕਹਿਣਾ ਆ, ਐਕਸਪੀਰੀਅੰਸ ਜਿਹੜਾ ਐਕਸਪੀਰੀਅੰਸ ਹੁੰਦਾ ਨਾ ਮੇਰੇ ਵੀਰੋ, ਇਹ ਬਹੁਤ ਜ਼ਰੂਰੀ ਚੀਜ਼ ਆ। because end of the day ਇਹ ਸੋਢੀ ਭਾਜੀ ਦਾ ਨਹੀਂ ਹੈਗਾ ਪੈਸਾ, ਇਹ ਤੁਹਾਡਾ ਪੈਸਾ ਹੈ। So if I can try to help you, guide you in what I think, ਜੋ ਮੇਰੇ ਐਕਸਪੀਰੀਅੰਸ ਵਿੱਚ, ਪਲੀਜ਼ ਮੈਂ ਆਪਣੇ ਮੈਂ ਆਪਣੇ ਸੋਤਿਆਂ ਨੂੰ ਕਹਿੰਦਾ, ਦੇਖੋ ਮੈਨੂੰ ਅੱਧੀ ਇੰਗਲਿਸ਼ ਵੀ ਬੋਲਣੀ ਪੈਂਦੀ ਆ। So to all you youngsters out there, if you are looking to go into properties and you're looking to invest into properties and you don't have any experience, or you're thinking you want to start off in the property ladder, start small. When you start small, you'll gain your experience. Experience is a must. Yeah, experience is a must. So the type of holiday homes ਉਹਦੇ ਵਿੱਚ ਹੈਗੀਆਂ ਤੁਸੀਂ ਮੈਂਸ਼ਨਾਂ ਵੀ ਲੈ ਸਕਦੇ ਹੋ। ਹੁਣ ਜਿਹੜੀਆਂ ਮੈਂਸ਼ਨਾਂ ਦੇ ਵਿੱਚ depending where you go, ਹੁਣ ਅਸੀਂ you won't believe it, ਅਸੀਂ ਕੈਸਲ ਵੀ ਆਪਣੇ ਸੋਤਿਆਂ ਨੇ ਦਵਾਏ ਆ 8 ਲੱਖ ਦੇ, 700,000 ਦਾ ਵੀ ਕਿਸੇ ਨੂੰ ਕੈਸਲ ਦਵਾਇਆ ਸੀਗਾ ਕੈਂਬਰਿਜ ਦੇ ਕੋਲ। It's not Cambridge, sorry, just actually outside of Cambridge, nearly just under 800,000 ਦਾ ਕੈਸਲ ਸੀਗਾ। Yeah, so ਉਹਨਾਂ ਨੇ ਫਿਰ ਉਹਨਾਂ ਨੂੰ holiday home ਦੇ ਵਿੱਚ ਇਨਵੈਸਟ ਕੀਤਾ, and they weren't from here, they were Cypriots. Yeah, they were Cyprus to Wales, sorry. So they were Cypriots, and they actually, that's all they do. That's all they do is holiday lets. So ਉਹਨਾਂ ਨੇ ਉਹ 8 ਲੱਖ ਦੀ ਪ੍ਰੋਪਰਟੀ ਤੁਸੀਂ ਕਹਿ ਸਕਦੇ ਲਈ ਸਕੀ। ਹੁਣ ਉਹਨਾਂ ਨੂੰ ਐਵਰੇਜ ਉਹ ਪ੍ਰੋਪਰਟੀ, I believe it's rented out to about 7 to 8 times a month, and it makes them around about between 20 and 30,000. Between 20 and 30,000 ਉਹਨਾਂ ਨੂੰ ਤਕਰੀਬਨ ਤੁਸੀਂ ਕਹਿ ਸਕਦੇ ਆ ਮਹੀਨੇ ਦਾ ਬਣ ਜਾਂਦਾ। ਪਰ ਉਹਦੇ ਵਿੱਚ ਇਹ ਵੀ ਤੁਸੀਂ ਦੇਖੋ ਉਹਦੇ ਵਿੱਚ ਖਰਚੇ ਵੀ ਬਹੁਤ ਆ। ਜਿੱਦਾਂ ਮੈਂ ਤੁਹਾਨੂੰ ਲਾਸਟ ਵੀਕ ਦੇ ਸ਼ੋਅ ਦੇ ਵਿੱਚ ਕਿਹਾ ਸੀਗਾ, ਇਹ ਨਾ ਤੁਸੀਂ ਦੇਖੋ ਹਾਂ ਸਾਡੇ ਭਾਜੀ ਪੈਸਾ ਆ, ਅਸੀਂ ਤਾਂ ਹੁਣ ਤਾਂ ਨਵੀਂ ਸੋਹਣੀ ਦੀ ਮੁੰਦੀ ਲੈ ਕੇ ਆਣਾ, ਅਸੀਂ ਤਾਂ ਨਾ we're going to enjoy ourselves। ਮੈਂ ਤਾਂ ਹੁਣ ਆਪਣੇ ਕਿਆ ਤੁਹਾਨੂੰ ਕੀ ਦੱਸਾਂ, ਮੈਂ ਤਾਂ ਆਪਣੀ ਵਾਈਫ ਨੂੰ ਦੂਸਰਾ ਸੋਨੇ ਦਾ ਘੜਾ ਲੈ ਕੇ ਦੇਣਾ, ਅਸੀਂ ਸਾਨੂੰ ਇੰਨੀ ਖੁਸ਼ੀ ਹੋਈ ਉਹ, ਠੀਕ ਆ। ਸੋ ਇਹਦੇ ਵਿੱਚ ਖਰਚੇ ਵੀ ਬਹੁਤ ਹੁੰਦੇ, ਇਹਦੇ ਵਿੱਚ ਮੇਨਟੇਨੈਂਸ ਵੀ ਬਹੁਤ ਹੁੰਦਾ ਹੈ।
ਹੁਣ ਜਦ ਤੁਸੀਂ ਇੰਡੀਆ ਜਾਂਦੇ ਆ, ਹੁਣ ਕਿਸੇ ਨੇ ਪ੍ਰੋਪਰਟੀਆਂ ਲਈਆਂ ਆ ਆਪਣੀਆਂ ਉੱਥੇ, ਬੇਸ਼ੱਕ ਤੁਸੀਂ ਆਪਣੇ ਖੁਦ ਵਾਸਤੇ ਲਈਆਂ ਪ੍ਰੋਪਰਟੀ ਇੰਡੀਆ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਪਤਾ ਹਰੇਕ 2 ਸਾਲ ਜਾਂ 2 ਸਾਲਾਂ ਬਾਅਦ ਤੁਹਾਨੂੰ ਰੰਗ ਕਰਾਉਣਾ ਪੈਂਦਾ, ਠੀਕ ਨਹੀਂ? ਉੱਥੇ ਫਿਰ ਤੁਹਾਨੂੰ ਰੰਗ ਕਰਾ ਕੇ ਫਿਰ ਤੁਹਾਨੂੰ ਜਦੋਂ ਉੱਥੇ ਜਿਹੜੀ ਸੇਕ ਲੱਗਦੀ ਆ ਉਹਨਾਂ ਦਾ ਵੀ ਟ੍ਰੀਟਮੈਂਟ ਕਰਨਾ ਪੈਂਦਾ। ਸੋ ਇਹ ਵੀ ਇੱਕ ਦਿਨ ਅਸੀਂ ਗੱਲਾਂ ਕਰਾਂਗੇ, ਮੇਬੀ ਲੇਟਰ ਔਨ ਆਫਟਰ ਦ ਬ੍ਰੇਕ, ਜਿਹੜਾ ਅੱਜ ਅਸੀਂ ਬ੍ਰੇਕ ਕਰਨੀ ਆ ਤਕਰੀਬਨ 8:30 ਵਜੇ ਅਸੀਂ ਬ੍ਰੇਕ ਕਰਨੀ ਆ। So approximately around 8:30 we'll having a break। ਫਿਰ ਬ੍ਰੇਕ ਦੇ ਬਾਅਦ ਅਸੀਂ ਥੋੜੀ ਮੋਟਾ ਗੱਲਾਂ ਕਰਾਂਗੇ ਇੰਡੀਆ ਬਾਰੇ ਵੀ, ਕਿਉਂਕਿ ਸਾਡੇ ਕੋਲ ਕਾਫੀ ਸਰੋਤੇ ਹੈਗੇ ਆ, ਕਹਿੰਦੇ ਭਾਜੀ ਤੁਸੀਂ ਇੰਡੀਆ ਬਾਰੇ ਵੀ ਥੋੜੀ ਮੋਟੀਆਂ ਗੱਲਾਂ ਕਰਿਓ। ਸੋ ਉਹਦੇ ਵਿੱਚ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਆ, ਜਿਸੇ ਥੱਲੇ ਦੇਖ ਸਕਦੇ ਆ ਜਿਹੜਾ 0218 ਦਾ ਨੰਬਰ ਹੈਗਾ ਹੈ। You can also call us in that, and ਤੁਸੀਂ ਕੋਈ ਆਪਣਾ ਐਕਸਪੀਰੀਅੰਸ ਸਰੋਤਿਆਂ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ, if you have any experience that you want to be able to, you know, give the viewers, and you want to share what the viewers, it'll be great, because ਅਸੀਂ ਇੱਕ ਕਮਿਊਨਿਟੀ ਆ। ਇਹ ਮੇਰੇ ਸ਼ੋਅ ਦੇ ਵਿੱਚ ਮੁਸਲਮਾਨ ਭਰਾ ਵੀ ਦੇਖਦੇ, ਭੈਣਾਂ ਵੀ ਦੇਖਦੀਆਂ, ਬਜ਼ੁਰਗ ਵੀ ਦੇਖਦੇ ਆ, ਸਾਡੇ ਗੁਜਰਾਤੀ ਭਰਾ ਵੀ ਦੇਖਦੇ ਆ। You know, we get all multi-faith people watching this show. So these are the things that you know, isn't a great thing. Come and share your ideas, what you think as well is going to be beneficial, that could also help save people. Now, ਜਿਹੜੀ ਦੂਸਰੀ ਚੀਜ਼ ਮੈਂ ਪ੍ਰੋਪਰਟੀ ਬਾਰੇ ਗੱਲ ਕਰਨ ਲੱਗਾ, holiday lodges। ਹੁਣ ਤੁਸੀਂ ਕਹੋਗਾ ਜੇ ਭਾਜੀ lodges ਕੀ ਹੁੰਦੇ ਆ, what type of property is a lodge or a gate house, ਠੀਕ ਆ? ਸੋ ਜਿਹੜੇ ਗੇਟ ਹਾਊਸ ਹੁੰਦੇ, lodges ਹੁੰਦੇ, ਉਹ ਥੋੜੀਆਂ ਛੋਟੀਆਂ ਪ੍ਰੋਪਰਟੀਆਂ ਹੁੰਦੇ ਆ, they like wooden cabins depending on the way you want to describe the property, or ਜਿਹੜੇ ਜਿੱਦਾਂ hut ਹੁੰਦੇ ਆ, ਜਾਂ small cute little huts you can call themselves। ਲੋਕੀ ਫਿਰ ਲੌਜ ਦੇ ਵਿੱਚ ਉਹ ਜਾ ਕੇ ਰਹਿੰਦੇ ਆ। lodges normally ਉਹ ਕੰਟਰੀ ਸਾਈਡ ਪ੍ਰੋਪਰਟੀਆਂ ਦੇ ਵਿੱਚ ਹੁੰਦੇ ਆ। ਹੁਣ ਆਪਣੇ ਇੱਕ ਪੰਜਾਬੀ ਭਰਾ ਹੈਗੇ ਆ, and they have also got lodges। They've invested highly into these not bed and breakfasts, these holiday homes, and they've highly recommend, you know, ਉਹ ਕਹਿੰਦੇ ਭਾਜੀ ਅਸੀਂ lodge ਲੈਂਦੇ ਹੁੰਦੇ ਆ ਜਾਂ ਅਸੀਂ ਸ਼ੈਲਟ ਲੈਂਦੇ ਹੁੰਦੇ ਆ। ਹਾਂ, ਇਹ ਸ਼ੈਲਟ ਕੋਈ ਖਾਣੇ ਵਾਲੀ ਚੀਜ਼ ਨਹੀਂ ਹੁੰਦੀ, ਹੈ ਨਾ, ਇਟਸ ਅ ਟਾਈਪ ਆਫ ਪ੍ਰੋਪਰਟੀ। ਪਰ ਇਹ ਮੈਂ ਤੁਹਾਨੂੰ ਇਹ ਜ਼ਿਆਦਾ ਪ੍ਰੋਪਰਟੀਆਂ ਜਿਹੜੀਆਂ ਸ਼ੈਲਟਸ ਹੁੰਦੀਆਂ ਇਹ ਜਾਂ ਸਵਿਟਜ਼ਰਲੈਂਡ 'ਚ ਮਿਲਦੀਆਂ ਹੁੰਦੀਆਂ, ਫਰਾਂਸ 'ਚ ਮਿਲਦੀਆਂ ਹੁੰਦੀਆਂ, but they are beautiful type of properties। So ਜਿਹੜੇ holiday lodges ਹੁੰਦੇ ਆ, the good thing about holiday lodges, ਉਹਦੇ ਵਿੱਚ ਇੰਨੀਆਂ ਮੇਨਟੇਨੈਂਸ ਉਹਦੇ 'ਚ ਇੰਨਾ ਮੇਨਟੇਨੈਂਸ ਦਾ ਕੰਮ ਨਹੀਂ ਹੁੰਦਾ। They're very simple to manage in my eyes compared to a big stately home or a country home, right? Or ਛੋਟੇ ਵੀ ਹੁੰਦੇ ਆ। Like I said to you, it's, you know, ਤੁਸੀਂ ਇਹ ਦੇਖਣਾ ਤੁਹਾਡਾ ਟਾਈਮ ਕਿੱਥੇ ਕਿੱਥੇ ਜਾਂਦਾ। If you're only a husband and wife, or if you're, you know, type of business ਜਾਂ ਤੁਸੀਂ ਦੋਨੋਂ ਜਾਣੇ ਆ, ਹਨਾ, then you could also look at sadly easier ਕੀ ਆ। ਇਹ ਨਹੀਂ ਤੁਸੀਂ ਦੇਖਣਾ, you know, say ਕਈ ਲੋਕੀ ਹੈਗੇ ਬਸ ਉਹ ਪ੍ਰੋਪਰਟੀਆਂ ਲੈ ਕੇ ਉਹ ਫੈਮਲੀਆਂ ਨੂੰ ਦੇ ਦਿੰਦੇ ਆ, and they're happy with that, you know? So again, it all depends on what somebody is looking for. You know, lodges, I think, are an amazing type of investment properties. I think they're such good, or कोई भी टाइम पे शक तुसी थोड़ा मोटा पिया बॉन्ड इधर उधर करके तुसी उन्होंने चढ़ी जाते रहते हैं। In my opinion, maybe you can say 10 to 12 times in the whole month that property would go on to rental or rent te chadde rehde ya। So in my experiences, ਜਿੰਨਾ ਥੋੜੀ ਮੋਟੀ ਛੋਟੀ ਪ੍ਰੋਪਰਟੀ ਹੁੰਦੀ ਆ ਉਹ ਈਜ਼ੀਅਰ ਰਹਿੰਦੀ ਆ, ਜਿੰਨੀ ਬੜੀ ਪ੍ਰੋਪਰਟੀ ਹੁੰਦੀ ਡਿਪੈਂਡ ਕਰਦਾ, you know, ਤੁਹਾਡਾ ਕੀ ਸੁਭਾਅ ਹੈ, how much you want to spend। ਇਹ ਤੁਹਾਡੇ also ਤੁਹਾਡੇ ਬਜਟ ਤੇ ਵੀ ਆ, ਤੁਸੀਂ ਕੀ ਕਰਨਾ ਚਾਹੁੰਦੇ, ਤੁਸੀਂ ਕਿੱਥੇ ਲਾਣਾ ਚਾਹੁੰਦੇ ਆ, ਹਨਾ। ਹੁਣ ਜਿਹੜਾ ਮੇਰੇ ਵਾਂਗੂ ਹੁੰਦਾ ਆ, ਹਾਂ ਮੈਂ ਹੋਰ ਕਿਸੇ ਦੀ ਕੀ ਗੱਲਾਂ ਕਰਨੀ ਆ, ਮੈਂ ਆਪਣੀ ਗੱਲਾਂ ਕਰ ਲੈਂਦਾ, ਚਲੋ ਤੁਹਾਡੇ ਮੂਹਰੇ ਮੈਂ ਇਹ ਦੇਖਦਾ ਨਾ, ਚਲੋ ਅਸੀਂ ਛੱਡੋ ਪਰੇ, ਅਸੀਂ ਪ੍ਰੀਮੀਅਰ ਇਨ ਚ ਲੈ ਲਵਾਂਗੇ, ਐਵੇਂ ਕਿੱਥੇ ਗਾਲਣਾ ਪੈਸਾ ਹੋਊਗਾ, ਪ੍ਰੀਮੀਅਰ ਨਹੀਂ ਚੱਲੂਗਾ ਸਾਡਾ, ਹਾਂ, ਜਾਂ ਹਿਲਟਨ ਚੱਲੂਗੇ, ਹਨਾ। ਤੁਸੀਂ ਸੋ ਇਹ ਚੀਜ਼ਾਂ, ਪਰ ਅਗੇਨ that's
ਉਹ ਮੇਰੀ ਸਮਟਾਈਮ ਸੋਚ ਹੁੰਦੀ ਆ। ਚਲੋ ਜਦ ਵਿਆਹ ਹੋ ਜਾਊਗਾ ਫਿਰ ਤਾਂ ਪਤਾ ਨਹੀਂ ਕੀ ਹੋਣਾ ਹੈ, ਸਾਨੂੰ ਮੈਂ ਕਹਿ ਦਵਾਂ ਫਿਰ ਤਾਂ ਫਿਰ ਸ਼ਾਇਦ ਉਹਨੇ ਕਹਿਣਾ ਅਸੀਂ ਇੱਥੇ ਰਹਿਣਾ, ਅਸੀਂ ਇੱਥੇ ਜਾਣਾ, ਫਿਰ ਤਾਂ ਤੁਹਾਨੂੰ ਪਤਾ ਹੀ ਆ ਹੈ ਨਾ। ਸੋ ਜਿਹੜਾ ਮੋਟਾ ਹੁਣ ਸੇਵ ਕਰਨਾ ਹੁਣੇ ਕਰ ਲਓ, ਬਾਅਦ ਵਿੱਚ ਕੁਝ ਨਹੀਂ ਪਤਾ ਹੋਣਾ ਕੀ ਨਹੀਂ ਹੋਣਾ, ਕੀ ਆਉਣਾ। ਸੋ ਇਹ ਹੁੰਦਾ ਡਿਪੈਂਡ ਤੁਹਾਡੇ ਉੱਪਰ, ਤੁਸੀਂ ਕੀ ਪ੍ਰੋਪਰਟੀ ਚਾਹੁੰਦੇ ਆ, ਕਿੱਥੇ ਪ੍ਰੋਪਰਟੀਆਂ ਚਾਹੁੰਦੇ ਆ, ਕਿੱਦਾਂ ਦੀ ਪ੍ਰੋਪਰਟੀ ਚਾਹੁੰਦੇ ਆ, ਇਨ ਵਾਟ ਲੋਕੇਸ਼ਨ। ਹੁਣ ਤੁਸੀਂ ਨਿਊ ਆ, ਤੁਸੀਂ ਪਹਿਲਾਂ ਇਹ ਸੋਚ ਲਓ manage ਕਰਨੀ ਨੂੰ, if you have to go to visit that property and you personally, you as a person have to go and maintain that property, is it feasible for you to go to that property and drive 50 miles to change the bed sheets, or to go and change and clean the that ਜਿਹੜੀ property ਤੁਸੀਂ ਲਈ ਹੋ? That's the things you got to look at। ਆਪਣੇ ਲੋਕੀ ਲੈ ਲੈਂਦੇ ਆ ਪਰ ਇਹ ਲੋਕੀ ਸਮਝਦੇ ਨਹੀਂ। ਤਾਂ ਹੀ ਮੈਂ ਆਪਣੇ ਜੀਤੇ ਭਾਜੀ ਆਪਣੇ ਜਗੀਰ ਭਾਜੀ ਨੂੰ ਕਹਿੰਦਾ ਸੀਗਾ, ਭਾਜੀ ਚਲੋ ਤੁਹਾਡੇ ਕੋਲ ਤਾਂ ਐਕਸਪੀਰੀਅੰਸ ਹੈਗਾ, ਤੁਹਾਡੇ ਕੋਲ ਤਾਂ ਹੁਣ ਆਪਣੀ ਮੇਨਟੇਨੈਂਸ ਤੇ ਵੀ ਆ, ਤੁਸੀਂ ਤਾਂ ਬੇਸ਼ੱਕ ਸਕਾਟਲੈਂਡ ਵੱਲ ਵੀ ਲੈ ਲਓ ਹੈ ਨਾ। ਹੁਣ ਜਿਹਨਾਂ ਕੋਲ ਐਕਸਪੀਰੀਅੰਸ ਹੋਣਾ, ਕੋਲ ਥੋੜ੍ਹੀਆਂ ਮੋਟੀਆਂ ਜਿਹੜੇ ਬੰਦੇ ਚੰਗੇ ਹੁੰਦੇ ਆ, ਉਹਨਾਂ ਨੇ ਆਪਣੇ ਮੇਨਟੇਨੈਂਸ ਕਰਨ ਵਾਲੇ ਉਹਨਾਂ ਨੇ ਆਪਣੇ ਰੱਖੇ ਹੁੰਦੇ ਆ, ਜਿਹਨਾਂ ਕੋਲ ਤਕਰੀਬਨ 100-200 ਘਰ ਹੁੰਦੇ ਆ, ਉਹਨਾਂ ਨੇ ਆਪਣੇ ਬੰਦੇ ਰੱਖੇ ਹੁੰਦੇ ਆ। and it's easier for them to manage। it all comes down to manage। ਹੁਣ ਤੁਸੀਂ ਕੰਪਨੀਆਂ ਨੂੰ ਵੀ ਦੇ ਸਕਦੇ ਆ, ਕਈ ਲੋਕੀ ਹੈਪੀ ਨਹੀਂ ਹੈਗੇ ਕੰਪਨੀਆਂ ਨੂੰ ਦੇਣੇ ਨੂੰ। some people are not happy to give it to companies to manage, they want to do it themselves। so always look at the location, always look at what's easier for you to manage, not for other people to manage। if you're only starting up, maybe start in a 5 or 10 or 15 mile radius। don't go ਹੁਣ 100 ਮੀਲ ਬਾਅਦ ਚੱਲੇ ਆ, ਜਾਂ ਅਸੀਂ ਹੁਣ ਤੁਸੀਂ ਰਹਿੰਦੇ ਹੁਣ ਬਰਮਿੰਘਮ ਪਰ ਅਸੀਂ ਹੁਣ ਚੱਲੇ ਹੈਗੇ ਬੋਰਨਮouth। ਅਦਰਵਾਈਜ਼ ਤੁਹਾਡੇ ਤਾਂ ਹਰੇਕ ਹਫ਼ਤੇ ਵਿੱਚ 2 ਵਾਰੀ ਤਾਂ ਬੋਰਨਮouth ਜਾਇਆ ਕਰਨਾ। ਫਿਰ ਕਹਿਣਾ ਭਾਈ ਸਾਡਾ ਤਾਂ ਪੈਟਰੋਲ ਹੀ ਬਹੁਤ ਲੱਗਦਾ ਹੈ, 200 ਪਾਉਣ ਦਾ ਸਾਡਾ ਇਕੱਲਾ ਪੈਟਰੋਲ ਹੀ ਲੱਗਦਾ ਹੈ। ਸੋ ਇਹ ਸੋਚਣ ਦੀਆਂ ਚੀਜ਼ਾਂ ਹੁੰਦੀਆਂ, ਅਸੀਂ ਲੈ ਲੈਂਦੀਆਂ ਪ੍ਰੋਪਰਟੀਆਂ ਪਰ ਅਸੀਂ ਸੋਚਦੇ ਨਹੀਂ ਹੁੰਦੇ। ਠੀਕ ਨਹੀਂ ਗੱਲਾਂ। ਚਲੋ ਤੁਸੀਂ ਤਾਂ ਮੇਰੇ ਨਾਲ ਸਿਆਣੇ ਆ, but I just don't want you wasting your money in the wrong place, because ਹਰੇਕ ਨੂੰ ਪੈਸਾ ਪਿਆਰਾ ਆ, ਹਰੇਕ ਨੂੰ ਪੈਸਾ ਚਾਹੀਦਾ ਆ, ਪਰ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਹੈ ਨਾ, ਜਾਂ ਕਿਸੇ ਦਾ ਉਹ ਗਵਾਚਦਾ ਆ, ਫਿਰ ਉਹ ਕਿਸੇ ਨੂੰ ਠੀਕ ਨਹੀਂ ਲੱਗਦਾ। ਉਹ ਮੇਰੇ ਸਪੈਸ਼ਲੀ ਮੀ, ਉਹ ਮੈਨੂੰ ਸੋ ਇਹ ਰਿਲੇਟਿਵ ਹੁੰਦੀਆਂ। ਹੁਣ ਜਿਹੜਾ ਅਸੀਂ ਆਉਣ ਲੱਗਿਆ ਹੌਲੀਡੇ ਕੰਟਰੀਜ਼ ਹੋਮਸ, ਜਿਹੜੇ ਕੰਟਰੀਆਂ ਵਿੱਚ ਕਹਿੰਦੇ ਅਸੀਂ ਤਾਂ ਸ਼ਾਹੀ ਵਾਂਗੂ ਰਹਿਣਾ, ਐਨ ਮੁੱਛਾਂ ਨੂੰ ਤਾੜ ਕੇ ਐਨ ਕੀ ਕਹਿੰਦੇ ਹੁੰਦੇ ਆ ਫਿਕਸੋ ਲਾ ਲੋ ਕੇ, ਕਿਤੇ ਫਿਕਸੋ ਕਹਿੰਦੇ ਪਤਾ ਨਹੀਂ ਕੀ ਕਹਿੰਦੇ ਆ। ਹੁਣ ਅਸੀਂ ਤਾਂ ਐਵੇਂ ਕਹਿੰਦੇ ਮੈਂ ਜੈਲਾ ਜੁਲ ਲਾਈ ਦੀ ਹੁੰਦੀਆਂ, ਜਾਂ ਬਰੇਲ ਕਰੀਮ ਜੋ ਵੀ ਹੁੰਦੀ ਆ। ਪਰ ਹੁਣ ਕਈ ਲੋਕੀ ਕਹਿੰਦੇ ਅਸੀਂ ਤਾਂ ਫਿਕਸੋ ਲਾ ਕੇ ਆਣਾ, ਅਸੀਂ ਤਾਂ ਜਾ ਕੇ ਕੰਟਰੀ ਹਾਊਸ ਵਿੱਚ ਰਹੇ ਹਾਂ। ਜਦ ਅਸੀਂ ਪਤਾ ਲੱਗਦਾ ਨਾ ਕੰਟਰੀ ਹਾਊਸ ਵਿੱਚ ਜਾ ਕੇ ਟੀਕਾ ਲੱਗਦਾ ਆ, ਭਾਜੀ ਉਹ ਤਾਂ ਉੱਥੇ ਨਾ ਜਾਇਓ, ਭਾਜੀ ਉੱਥੇ ਨਾ ਜਾਇਓ, ਸਾਡਾ ਪੁੱਛੋ ਨਾ ਅਸੀਂ 5 ਜਾਣੇ ਗਏ ਸਵੇ, ਸਾਡੇ ਦਾ 2200 ਪਾਉਂਡ ਲੱਗ ਗਿਆ। ਫਿਰ ਜਾਣੇ ਖੁਸ਼ ਹੋ ਕੇ ਮੂੰਹ ਨੂੰ ਆਉਣਾ ਆ ਕੇ ਹੈ ਨਾ, ਜਿੱਦਾਂ ਢਿੱਲਾ ਹੋ ਕੇ। ਹੁਣ ਮੈਂ ਤੁਹਾਨੂੰ ਕੁਛ ਕਹਿਣ ਲੱਗਾ ਸੀ ਪਰ ਹੁਣ ਮੈਨੂੰ ਰੋਕਣਾ ਪਿਆ ਸੀ, ਮੈਂ ਕੀ ਕਹਿਣਾ ਸੀ ਤੁਹਾਨੂੰ। ਸੋ ਦੇਖੋ ਮੇਰੇ ਵੀਰੋ, ਹੌਲੀਡੇ ਕਰਨੀਆਂ ਚੰਗੀਆਂ ਬਹੁਤ ਹੁੰਦੀਆਂ ਹੈ, ਠੀਕ ਆ। ਬੜੀਆਂ ਪ੍ਰੋਪਰਟੀ 'ਚ ਰਹਿਣਾ ਹਰੇਕ ਬੰਦਾ ਚਾਹੁੰਦਾ, ਹੁਣ ਮੇਰੇ ਵਾਂਗੂ ਵੀ ਚਾਹੁੰਦਾ ਅਸੀਂ ਬੜੀਆਂ ਕੰਟਰੀ ਹਾਊਸਾਂ 'ਚ ਕਦੇ ਜਾ ਕੇ ਰਹੀਏ, ਪਰ ਜਦ ਉੱਥੇ ਲਾ ਕੇ ਤੁਹਾਨੂੰ 50 ਪਾਉਂਡ ਤੁਹਾਨੂੰ ਇੱਕ ਬੰਦੇ ਦੇ ਬ੍ਰੇਕਫਾਸਟ ਦੇ ਦੇਣੇ ਪੈਂਦੇ ਆ, ਜਾਂ ਤੁਹਾਨੂੰ ਪਰ ਅਗੇਨ ਇਟਸ ਆਲ ਔਨ ਯੂਰ ਥਿੰਕਿੰਗ। some people want to stay in manor houses, some people want to stay in country homes। so it all depends on these days ਹੁਣ ਰਿਵਾਜ ਇਹ ਵੀ ਬਹੁਤ ਚੱਲ ਪਿਆ ਸੀ ਸਪਾਰ ਦੇ ਵਿੱਚ ਜਾਣਾ, we want to go to spa hotels, nothing wrong with that, it's a good place। I think I've been to spa hotels many times, ਹੈ ਨਾ, ਐਨ ਮਾਲਿਸ਼ ਕਰਕੇ ਹੈ ਨਾ, ਕਿਆ ਕਹੀਏ ਹੁਣ ਤੁਹਾਨੂੰ ਮੈਂ ਦੱਸਾਂ, ਪਰ ਵੈਰੀ ਨਾਈਸ। ਠੀਕ ਨਹੀਂ ਗੱਲ। ਸੋ ਡਿਪੈਂਡ ਕਰਦਾ ਤੁਸੀਂ ਕਿੱਦਾਂ ਦੇ ਹੋਟਲ ਤੁਸੀਂ ਚਾਹੁੰਦੇ ਆ, ਤੁਸੀਂ ਕਿੱਦਾਂ ਦੀ ਇਨਵੈਸਟਮੈਂਟ ਚਾਹੁੰਦੇ ਆ, ਤੁਸੀਂ ਕੀ। it all comes down to how you are wanting to manage।
if you've got experience, then you can even go as far as you want. बेशक तुसी फिलीपींस जाके ले लो, मनीला दे विच जाके ले लियो, है ना? पर ये थोड़े एक्सपीरियंस ते हुंदा। सो जिन्हां को एक्सपीरियंस हैगा आ वो जाके मैनेज कर सकते हैं, जिन्हां को नहीं एक्सपीरियंस आ, दिस इज फॉर देम। हुण जिहड़ा मैं चौथी गल करन लगा हां, लॉग cabins। हुण तुसी सोचोगे आ लॉग cabins की हुंदे आ? ਜਿਹੜੇ लॉग cabins ਹੁੰਦੇ ਆ, they are actually, ਹੁਣ ਜਿੱਦਾਂ ਤੁਸੀਂ ਜਿਹੜੇ ਨਿਆਣਿਆਂ ਦੇ fairy tale stories ਹੁੰਦੀਆਂ ਹੈ ਨਾ, you see them, you know, those are sort of the properties which are in log cabins. They're very small, or ਜਿਹੜੇ log cabins ਹੁੰਦੀਆਂ ਨਾ, they're actually like holiday lodges. They're more or less the same. But ਜਿਹੜੇ log cabins ਹੁੰਦੇ ਆ, they're generally like a 1-bedroom, or they're generally like a maybe 2-bedroom, depending on the cabin itself. So sometimes ਜਿਹੜੇ log cabin ਉਹਨਾਂ ਨੇ ਵੀ ਕਹਿੰਦੇ ਆ, ਜਿਹੜੇ ਜਿੱਦਾਂ for example caravan ਵੀ ਹੁੰਦੇ ਆ. Some people even call them that type of property, right? But depending on, because ਜਿਹੜਾ caravan ਹੁੰਦਾ in my eyes is, you know, you may be thinking a caravan with something with 4 wheels on there, right? But you can also call a log cabin, right, with, if it's made out of wood, or you know, if the structure is made out of wood, you know, you may even have some steel frame in there, but those are smaller little properties where you can go into, you know, properties where you can go into these, there are parks on there, you know, if you go into these log parks, the cottage parks or things like that, you get a lot of log cabins there. So it depends on what your investments are. Okay, log cabins ਏਦਾਂ ਦੇ ਵੀ ਆ, ਤੁਹਾਨੂੰ 50-60 ਹਜ਼ਾਰ ਦੇ ਵੀ ਮਿਲ ਜਾਂਦੇ ਆ, 40-50-60,000 ਦੇ ਮਿਲ ਜਾਂਦੇ ਆ। ਹੁਣ ਕਈ ਹੈਗੇ ਆ, you know, ਮੈਂ ਕੱਲ ਦੇ ਸ਼ੋਅ 'ਚ ਵੀ ਦੱਸਦਾ ਸੀਗਾ, they are also, people are investing into property land, ਪਲਾਟ ਲੈ ਕੇ ਉਹਨੂੰ ਉੱਥੇ Airbnb cabin ਬਣਾ ਦਿੰਦੇ ਆ। They're making them into log cabins. ਉਹ ਸੋਚੀ ਚਲੋ ਸਾਨੂੰ ਇੰਨੀ ਕੁ 20,000 ਦਾ 30,000 ਦੀ ਜਾਂ ਲੱਖ ਦੀ ਸਾਨੂੰ ਪ੍ਰੋਪਰਟੀ ਆਣੀ ਆ, ਜ਼ਮੀਨ ਆਣੀ ਆ, maybe we might be able to get planning permission for up to 3 log cabins or 2 log cabins. ਚਲੋ ਸਾਨੂੰ ਇੱਕ ਦਿਨ ਦਾ ਸਾਨੂੰ ਬੇਸ਼ੱਕ 100 ਪਾਉਂਡ ਆਵੇ ਜਾਂ 150 ਦਾ 200 ਪਾਉਂਡ ਆਵੇ, you know, and ਸਾਲ ਦੇ ਮਹੀਨੇ ਦੇ ਵਿੱਚ maybe 8-9 ਵਜੇ ਚੜਿਆ ਰਹੇ, ਆਪੇ ਉਹ ਪੈਸਾ ਬਣ ਜਾਂਦਾ ਹੈ। So it all comes down to your experience. ਜਿਹੜਾ ਤੁਹਾਡਾ experience ਹੁੰਦਾ ਹੈ, ਇਹ ਬਹੁਤ ਜ਼ਰੂਰੀ ਹੁੰਦਾ। You know, it's one of those things where a lot of people I've seen, they've gone into this type of business, or business ਵਿੱਚ ਚੱਲੇ ਆਉਂਦੇ ਆ, ਪਰ sometimes ਉਹ ਪਛਤਾਉਂਦੇ ਵੀ ਬਹੁਤ ਆ। ਪਛਤਾਉਂਦੇ ਮਤਲਬ ਇਹ ਆ, ਪੈਸਾ ਬਣਦਾ ਆ, but ਮੈਨੇਜ ਕਰਨਾ ਉਹਨਾਂ ਨੂੰ ਬਹੁਤ ਔਖਾ ਲੱਗਦਾ। ਹੁਣ ਕਈ ਹੈਗੇ ਆ ਜਾ ਕੇ ਗ੍ਰੰਥਮ ਰਹਿੰਦੇ ਹੁੰਦੇ ਆ ਲੈਸਟਰ, ਪਰ ਜਾ ਕੇ ਉਹਨੇ ਗ੍ਰੰਥਮ ਪ੍ਰੋਪਰਟੀ ਲਈ ਹੁੰਦੀ ਆ, ਹਲ ਦੇ ਵਿੱਚ ਜਾ ਕੇ ਰਹਿੰਦੇ ਆ। You know, you don't have to go that far, depending on what investment you're going to go into. If you're going to start off small, if you're going to ask me what type of investments should I do, buy yourself a small little house, which is easy to manage. Once you've got your experience, once you've understood how that works, then you can go into these type of properties. Because, you know, holiday homes are great things. You know, hotel businesses are amazing, I personally think, but you need to, ਜਿੱਦਾਂ ਮੈਂ last week ਦੇ show ਦੇ ਵਿੱਚ ਦੱਸਿਆ ਸੀਗਾ, ਉਹਦੇ ਵਿੱਚ ਤੁਹਾਨੂੰ management skill ਬਹੁਤ ਜ਼ਰੂਰੀ ਚਾਹੀਦੀ ਹੈ। Your management skill, ਇੱਕ ਆਪਣੇ ਕੋਲ ਸਰੋਤਾ ਆਇਆ ਸਾਡੇ, ਹਨਾ, ਭਾਜੀ ਕਹਿੰਦਾ ਸੀਗਾ, ਹੁਣ ਤੁਸੀਂ I think ਅੱਜ ਦਿਨ ਹੈਗਾ Friday, I think he came in on Tuesday, ਸਾਡੇ ਆਫਿਸ Tuesday ਆਇਆ, ਹਨਾ, ਭਾਜੀ ਕਹਿੰਦਾ ਮੈਨੂੰ ਜੇ ਤੁਸੀਂ ਲਾਸਟ ਵੀਕ ਦੱਸਿਆ ਸੀਗਾ ਅਸੀਂ ਹੋਟਲ ਬਾਰੇ ਸੋਚਦੇ ਹਾਂ। ਮੈਂ ਕਿਹਾ ਭਾਜੀ ਤੁਹਾਡਾ ਐਕਸਪੀਰੀਅੰਸ ਕੀ ਹੈ?
ਕਹਿੰਦਾ ਭਾਜੀ ਅਸੀਂ ਇੰਡੀਆ ਦੇ ਵਿੱਚ ਥੋੜ੍ਹੀ ਮੋਟੀ ਹਾਏ ਦੇ ਵਿੱਚ ਅਸੀਂ ਉਹ ਜ਼ਮੀਨ ਸਾਡੀ ਹੈਗੀ ਆ ਉਹ ਥੋੜ੍ਹਾ ਸਾਨੂੰ ਮੈਨੇਜ ਕਰਨੀ ਹੈ। ਮੈਂ ਕਿਹਾ ਇਹ ਭਰਾਵਾ ਇੰਡੀਆ ਨਹੀਂ ਹੈਗਾ, ਇੱਥੇ ਦੇ ਲੋਅ ਡਿਫਰੈਂਟ ਆ, ਇਹ ਹੈ ਨਾ, it's totally different laws. There's a lot of licenses you've got to get. ਜਾਂ ਤੁਹਾਨੂੰ depending on ਤੁਹਾਡਾ ਹੋਟਲ ਵੀ ਕਿੱਦਾਂ ਦਾ ਆ, ਪਹਿਲਾਂ ਤਾਂ ਤੁਹਾਨੂੰ ਵਧੀਆ ਲੋਕੇਸ਼ਨ ਲੱਭਣੀ ਪੈਂਦੀ ਹੈ। ਹੁਣ ਜਿਹਨਾਂ ਨੂੰ ਤੁਸੀਂ ਪੁੱਛੋ ਜਿਹਨਾਂ ਨੇ ਆਹ ਬੈਡ ਐਂਡ ਬ੍ਰੇਕਫਾਸਟ ਲਿਆ ਆ, ਸਮਟਾਈਮਸ ਉਹਨਾਂ ਦਾ ਜਿਹੜਾ ਫੋਰ ਐਗਜ਼ਾਮਪਲ ਜਨਰਲ ਰੇਟ ਜਿਸ 100 ਪਾਉਂਡ ਹੁੰਦਾ, they have to sometimes give it for £40 including breakfast. ਸੋ ਮੇਰੇ ਵੀਰੋ ਇਹ ਸੋਚ ਸਮਝ ਕੇ ਇਹ ਸੋਚਣੀਆਂ ਦੀ ਗੱਲਾਂ ਹੁੰਦੀਆਂ। ਚਲੋ ਤੁਸੀਂ ਤਾਂ ਮੈਨੂੰ ਸਿਆਣੇ ਆ ਜੀ, ਤੁਸੀਂ you're a lot more clever than what I am, but if I can help save somebody, especially save their money, it's for your benefit. It's not for my benefit, it's for your benefit. So experience ਹੋਣਾ ਬਹੁਤ ਜ਼ਰੂਰੀ ਆ। ਐਕਸਪੀਰੀਅੰਸ ਹੋਊਗਾ ਤੁਹਾਡਾ, ਤੁਸੀਂ you will benefit from that. Nobody else is going to benefit. ਤੁਸੀਂ benefit ਕਰਨਾ ਉਹਦੇ ਵਿੱਚ in the long term. So ਇਹ ਜਿਹੜੀਆਂ ਮੇਨ ਟਾਈਪ ਆਫ ਪ੍ਰੋਪਰਟੀਆਂ ਤੁਹਾਨੂੰ ਮੈਂ ਹੁਣ ਮੈਂ ਤੁਹਾਨੂੰ ਸਮਝਾਈਆਂ, quickly going through them again. Holiday mansions, lodges, country homes, chalets, log cabins, they're very good. If you don't have the experience in this sort of business, forget going into a hotel business. Forget going into a hotel business. Because if you can't even manage this type of business, you are not going to be able to manage that type of business. You really are not. But for example, in hotel businesses, there's a lot of money to be made. If somebody wanted it and they wanted the experience and they had the experience, sometimes it's worthwhile you going to a hotel, working there, understanding the ins and outs of a hotel. ਹੁਣ ਜਿਹੜਾ ਕੁੱਕ ਆ ਉਹ ਕਹਿੰਦੇ ਮੈਂ ਤਾਂ ਇੰਡੀਆ ਦਾ ਬੈਸਟ ਕੁੱਕ ਬਣਨਾ ਚਾਹੁੰਦਾ, ਉਹਨੂੰ ਮਸਰਾਂ ਦੀ ਦਾਲ ਤਾਂ ਬਣਾਉਣੀ ਨਹੀਂ ਆਉਂਦੀ ਹੈਗੀ, ਬੈਂਗਣਾ ਦੀ ਸਬਜ਼ੀ ਉਹਨੂੰ ਬਣਾਉਣੀ ਨਹੀਂ ਆਉਂਦੀ ਹੈਗੀ। ਆ ਜਿਹੜੀ ਸਿੰਪਲ ਤੁਸੀਂ ਸੋਚੋ ਜਿਹੜੀ ਮਸਰਾਂ ਦੀ ਦਾਲ ਆ ਕਿੰਨੀ ਸਿੰਪਲ ਹੁੰਦੀ ਬਣਾਉਣੀ, ਮੇਰੇ ਵਾਂਗੂ ਬਣਾ ਲੈਂਦਾ। ਸਾਗ ਕਿਸੇ ਨੇ ਬਣਾਉਣਾ ਹੋਵੇ, my eyes it's easy, ਪਰ ਜਿਹੜਾ ਕੋਈ ਐਕਸਪੀਰੀਅੰਸ ਹੋਣਾ ਬਹੁਤ ਜ਼ਰੂਰੀ ਆ। ਅੱਖਾਂ ਮੀਚ ਕੇ ਉਹ ਚੀਜ਼ ਵਿੱਚ ਨਹੀਂ ਜਾਣਾ ਚਾਹੀਦਾ, otherwise you will regret it. ਹੁਣ ਅਸੀਂ ਤਕਰੀਬਨ 2 ਮਿੰਟਾਂ ਤੱਕ ਅਸੀਂ ਬ੍ਰੇਕ ਦੇ ਵਿੱਚ ਜਾਵਾਂਗੇ। ਮੈਂ ਪਾਣੀ ਪੀਊਂਗਾ, ਸਪਾਰਕਲਿੰਗ ਵਾਟਰ। ਐ ਉੱਦਾਂ ਨਹੀਂ ਕੋਈ ਪਾਣੀ ਪੀਣਾ, ਅਸੀਂ ਸਪਾਰਕਲਿੰਗ ਵਾਟਰ ਪੀਣਾ ਬ੍ਰੇਕ ਦੇ ਵਿੱਚ। ਫਿਰ ਬ੍ਰੇਕ ਦੇ ਬਾਅਦ ਅਸੀਂ ਜਿਹੜੀਆਂ ਗੱਲਾਂ ਥੋੜ੍ਹੀਆਂ ਮੋਟਾ ਕਰਾਂਗੇ ਇੰਡੀਆ ਬਾਰੇ। ਤੁਸੀਂ ਮੈਨੂੰ ਆਪਣੇ ਵਿਚਾਰ ਵੀ ਦੱਸ ਸਕਦੇ, ਤੁਸੀਂ ਜਿਹੜੀ ਇੰਡੀਆ ਦੀ ਪ੍ਰੋਪਰਟੀ ਤੁਸੀਂ ਕੀ ਸੋਚਦੇ ਆ। And ਜਿਹੜਾ ਇਸ ਵੀਕ ਦਾ ਸ਼ੋ once again ਉਹ ਮੈਨੂੰ ਕੈਂਸਲ ਕਰਨਾ ਪਿਆ ਸਾਰਾ because ਆਪਣਾ ਜਿਹੜਾ ਸਾਡਾ ਜਗੀਰ ਭਾਜੀ ਕਹਿੰਦਾ ਸੀ ਪਲੀਜ਼ ਸਾਨੂੰ if you can explain a little bit more on holiday homes। ਮੈਂ ਬ੍ਰੇਕ ਤੋਂ ਬਾਅਦ ਆ ਕੇ ਮੈਂ ਤੁਹਾਨੂੰ ਥੋੜ੍ਹੀਆਂ ਹੋਰ ਵੀ ਚੀਜ਼ਾਂ ਸਮਝਾ ਸਕਦਾ, that other types of properties you can go into which will benefit you in the ਹੁਣ ਕਈ ਲੋਕੀ ਸਾਰੇ ਕਹਿੰਦੇ ਆ ਭਾਜੀ ਅਸੀਂ ਤਾਂ ਸਕੀਇੰਗ ਰਿਜ਼ੋਰਟਸ ਬਣਾਉਣਾ। ਮੈਂ ਕਿਹਾ ਭਾਜੀ ਤੁਹਾਨੂੰ ਸਕੀਇੰਗ ਕਰਨੀ ਆਉਂਦੀ ਆ? ਉਹ ਮੋਗੀ ਹੁੰਦਾ ਆ ਠੀਕ ਨਹੀਂ। ਸੋ ਇਹ ਚੀਜ਼ਾਂ ਸੋਚਣ ਦੇ ਬਾਅਦ ਅਸੀਂ ਗੱਲਾਂ ਅਸੀਂ ਚੱਲਦੇ ਰੱਖਾਂਗੇ। ਸਾਡਾ ਫੋਨ ਨੰਬਰ ਤੁਸੀਂ ਥੱਲੇ ਦੇਖ ਸਕਦੇ ਆ, you can call any time, ਤੁਸੀਂ ਗੱਲਾਂ ਮਾਰਨੀਆਂ ਰੱਜ ਕੇ ਗੱਲਾਂ ਕਰ ਸਕਦੇ ਆ। ਹਾਂ ਅਸੀਂ ਬ੍ਰੇਕ ਵੱਲ ਜਾਂਦੇ ਹਾਂ, ਬ੍ਰੇਕ ਦੇ ਬਾਅਦ ਗੱਲਾਂ ਅਸੀਂ ਕੈਰੀਅਰ ਰੱਖਾਂਗੇ and I'll see you after the break। ਮੈਂ ਹੈਗਾ ਤੁਹਾਡਾ ਪਵਨ ਸੋਢੀ ਜੋ ਸੋਢੀ ਐਸਟੇਟ ਏਜੰਟਸ ਤੋਂ। ਐਵਰੀ ਸਿੰਗਲ ਫਰਾਈਡੇ ਜੋ ਹਰੇਕ ਸ਼ੁੱਕਰਵਾਰ ਮੈਂ ਤੁਹਾਡੇ ਕੋਲ ਪਹੁੰਚਦੇ ਹਾਂ 8 ਵਜੇ ਤੋਂ ਲੈ ਕੇ 9 ਵਜੇ ਤੱਕ। that's 8 o'clock to 9 o'clock every single Fridays. We'll be talking about property discussions, your property in the UK's, properties in India, and we'll be talking live.
So make sure you watch every single Friday, 8 o'clock to 9 o'clock. God bless and Sat Sri Akal. ਐਲੀਗੈਂਸ ਕਾਰਪੈਟ ਐਂਡ ਫਲੋਰਿੰਗ ਇੰਗਲੈਂਡ ਵਿੱਚ ਜਾਣਿਆ ਪਛਾਣਿਆ ਇੱਕ ਮਸ਼ਹੂਰ ਨਾਮ। ਚਾਹੇ ਘਰ ਦੀ ਫਲੋਰਿੰਗ ਪਵਾਉਣੀ ਹੋਵੇ ਜਾਂ ਕਾਰਪੈਟ ਪਵਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਸ਼ਾਨਦਾਰ ਸਾਈਜ਼ ਮੁਤਾਬਿਕ ਬਾਕਸ ਬੈੱਡ ਸੋਫੇ ਬਣਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ ਐਲੀਗੈਂਸ ਕਾਰਪੈਟ ਐਂਡ ਫਲੋਰਿੰਗ ਵਾਲਸਲ ਵਾਲਿਆਂ ਨੂੰ। ਆਪਣੇ ਪੰਜਾਬੀ ਭਰਾ ਆਪ ਤੁਹਾਡੀ ਮਨਪਸੰਦ ਦੇ ਜਿਵੇਂ ਤੇ ਤੁਸੀਂ ਚਾਹੁੰਦੇ ਹੋ ਬੈੱਡ ਤੇ ਸੋਫੇ ਤੁਹਾਨੂੰ ਤਿਆਰ ਕਰਕੇ ਦੇਣਗੇ। ਤੇ ਨਾਲ ਹੀ ਜੇ ਹੁਣ ਤੁਸੀਂ ਨਵੀਂ ਕਿਚਨ ਬਣਵਾਉਣਾ ਚਾਹੁੰਦੇ ਹੋ ਜਾਂ ਬਾਥਰੂਮ ਵਾਲ ਤੇ ਫਲੋਰਿੰਗ ਟਾਈਲਸ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਸਾਡੇ ਨਾਲ ਸੰਪਰਕ ਕਰੋ ਜੀ। ਇੰਨਾ ਹੀ ਨਹੀਂ, ਡਾਈਨਿੰਗ ਟੇਬਲ ਕਾਫੀ ਟੇਬਲ ਤੁਸੀਂ ਉਸੇ ਸ਼ੋਰੂਮ ਤੋਂ ਲੈ ਸਕਦੇ ਹੋ। TBC ਦਾ ਨਾਮ ਲੈ ਕੇ 10% ਦੀ ਲਵੋ ਛੋਟ। हाँ जी प्यारे आ गए था को वापस ब्रेक दे बाद मैं सोचदा सी मेरा ਜਿਹੜਾ ਇੱਥੇ ਸਾਡੇ ਵਾਕਰ ਹੈਗੇ ਉਹ ਮੈਨੂੰ ਚਾਹ ਬਣਾ ਕੇ ਦੋਗੇ ਦੇਸੀ ਵਾਲੀ ਚਾਹ। ਹੁਣ ਚਾਹ ਕੀ ਆ, ਆਪਣੇ ਤੋਂ ਪਾਣੀ ਵੀ ਨਹੀਂ ਪੀ ਹੋਇਆ, ਹੁਣ ਚਾਹ ਨੂੰ ਛੱਡੋ। ਹੁਣ ਚਲੋ ਕੋਈ ਨਹੀਂ, ਘਰ ਜਾ ਕੇ ਰੋਟੀ ਖਾਣੀ ਆ, ਚੱਲੂਗਾ। ਹੁਣ ਕਾਫੀ I've got a couple of FAQs, you know, frequently asked questions। कई लोग के आके पूछते हैं what you should also look out for जब तुसी कोई property लेने आ। For example, तुसी कोई property and you want to deal with a management company, ਉਹਦੇ ਵਿੱਚ ਤੁਸੀਂ ਇਹ ਵੀ ਦੇਖਣਾ what type of questions you must ask those type of agencies ਜਿਹਨਾਂ ਤੋਂ ਤੁਸੀਂ ਚਾਹੁੰਦੇ ਆ। ਠੀਕ ਨਹੀਂ ਗੱਲ? So ਜਿਹੜੇ sometimes cottages ਹੁੰਦੇ ਆ, because ਆਪਣੇ ਕੋਲ ਕਾਫੀ ਹੈਗੇ ਆ where people have been burnt in this type of business, is they always ask ਜਿਹੜਾ ਸਾਡਾ cottage ਆ ਜਿੱਥੇ ਅਸੀਂ holiday home ਅਸੀਂ ਦੇਣਾ ਆ, are we allowed to stay in there whenever we want? This is a question. At the end of the day, you know, it's a very, very important question in my opinion, because in some terms and conditions of a management company, they will put in there you cannot stay in there, you have to give them 1 month's notice. Yeah, it is a cheta rakyo. I'm not saying all of them, I said say some people, because I've just read in somebody came to us and ਸਾਨੂੰ ਪੁੱਛਦੇ ਸੀ ਭਾਜੀ ਅਸੀਂ ਸਾਡੀ property ਆ, ਹੁਣ ਅਸੀਂ ਚਾਹੁੰਦੇ ਅਸੀਂ ਜਾ ਕੇ ਪ੍ਰੋ ਕਹਿੰਦੇ ਹਜੇ ਮਹੀਨੇ ਤੁਸੀਂ ਜਾ ਨਹੀਂ ਸਕਦੇ। ਇਹ ਕਿੱਦਾਂ ਹੋ ਸਕਦਾ? ਸੋ ਇਹ ਮੈਂ ਤੁਹਾਨੂੰ ਦੱਸ ਰਿਹਾ ਹਾਂ। Make sure you always check with your manager. Also, you need to look at the contract length. ਜਿਹੜਾ ਦਾ contract length ਆ ਉਹ ਕਿੰਨੇ ਚਿਰ ਦਾ ਹੈਗਾ ਆ। ਠੀਕ ਨਹੀਂ? That's another thing that you need to look at. The contract length is a must. ਹੁਣ ਜਦ ਤੁਸੀਂ ਕੋਈ property ਵੇਚਦੇ ਆ ਜਾਂ ਤੁਸੀਂ ਕਿਸੇ ਨੂੰ rent ਤੇ ਦਿੰਦੇ ਆ, ਉਹ ਪਹਿਲਾਂ ਤੁਸੀਂ ਹਮੇਸ਼ਾ ਪੁੱਛੀਦਾ ਹੁੰਦਾ ਸਾਰਾ ਜਿਹੜਾ ਕੰਟਰੈਕਟ ਲੈਂਥ ਆ, ਜਿਹੜਾ ਤੁਹਾਡਾ ਕੰਟਰੈਕਟ ਹੁੰਦਾ ਕਿੰਨੇ ਚਿਰ ਦਾ ਹੁੰਦਾ ਹੈਗਾ। ਠੀਕ ਨਹੀਂ ਗੱਲਾਂ? Also the third thing that you want to ask is commission. ਤੁਹਾਡਾ ਕਮਿਸ਼ਨ ਕਿੰਨਾ ਹੁੰਦਾ? ਹੋਰ ਨਾ ਅੱਖਾਂ ਮੀਚ ਕੇ ਲੈ ਤਾਂ ਅਸੀਂ ਤਾਂ ਟੌਪ ਏਜੰਟ ਕੋ ਗਏ ਸਾਰੇ, ਜਦ ਅੱਖਾਂ ਮੀਚ ਕੇ ਉਹਨੇ ਕਹਿਣਾ ਭਾਈ ਤਾਂ you know we charge this much, ਅਸੀਂ ਤਾਂ ਰੈਂਟ ਭਾਈ ਸਾਡੇ ਤਾਂ ਉਹ ਤਾਂ ਬਹੁਤ ਲੈਂਦੇ ਆ। ਅੱਛਾ, ਮੈਂ ਕਿਹਾ ਫਿਰ ਭਾਈ ਤੁਹਾਨੂੰ ਦੱਸਿਆ ਸੀ ਨਾ ਪੁੱਛਣੇ ਵਾਸਤੇ। ਫਿਰ ਮੂੰਹ ਸਜਾ ਕੇ ਥੱਲੇ ਨੂੰ ਆਇਆ ਨਾ ਘਰ ਨੂੰ। ਫਿਰ ਪਿਛਾ ਜੇ ਤਾਂ ਰੋਟੀ ਵੀ ਨਹੀਂ ਖਾ ਹੁੰਦੀ, ਹੋਰ ਛੱਡੋ ਤੁਸੀਂ ਰੋਟੀ ਵੀ ਨਹੀਂ ਖਾ ਹੁੰਦੀ ਉਹਨਾਂ ਤੋਂ। ਆਹੋ, ਉਹ ਜਿਹੜੀ ਰੋਟੀ ਵੀ ਹੁਣ ਦੋ ਤੇ ਹੁਣ ਤੁਹਾਨੂੰ ਕਿਹਾ ਦੱਸਾਂ ਮੈਂ ਇਹ, ਪਰ ਤੁਹਾਨੂੰ ਆਪ ਤਾਂ ਹੁਣ ਪਤਾ ਹੀ ਹੈ ਇਹ ਚੀਜ਼ਾਂ। ਸੋ ਹਮੇਸ਼ਾ ਪੁੱਛੋ ਕਮਿਸ਼ਨ ਉਹ ਕਿੰਨਾ ਚਾਰਜ ਕਰਦੇ ਆ। ਅੱਖਾਂ ਮੀਚ ਕੇ ਨਾ ਉਹ ਦਿਨ ਚੱਲ ਜਾ ਕਰੋ। is always ask this question. Yeah, so ਇਹ ਜਿਹੜਾ ਅਸੀਂ ਸ਼ੋ ਕਰਦੇ ਨਾਲੇ is very very important as well। ਇਹ ਅਸੀਂ YouTube ਤੇ ਚੱਕ ਦਈਦਾ। ਠੀਕ ਆ, ਅਸੀਂ ਹਰੇਕ ਵੀਕ ਅਸੀਂ ਚਾਹਦੇ ਹੁੰਦੇ ਹਾਂ ਅਸੀਂ ਜਿਹੜੇ ਸਰੋਤੇ ਆ ਇਹ ਨਹੀਂ ਹੁੰਦਾ ਅਸੀਂ ਜੋ ਅਸੀਂ ਚਾਹੁੰਦੇ ਹਾਂ। What sometimes the show I want to do,
I'm not able to do it. The reason being behind that is because I come on air for you, and I want to be able to give as much as I can, you know, in what my experience, that's जो मेरा experience हो सकता है शायद थोड़ी ना चंगा होवे, ठीक है, पर मैं अपने experience तो थोड़ा मोटा थानू गल्ला करके मैं थानू समझा सकदा the things you must look at, ठीक नहीं गल। हुण असीं गल लगे हैगे आ, I think that's enough for today. In fact, एक होर चीज़ हैगी आ, mountain cabins and ski resorts and lakeside villas and city apartments. एक अपने ਜਿਹੜੇ city apartment ਹੁੰਦੇ ਆ, in my opinion, I think they are great investments. ਹੁਣ ਕਿਸੇ ਕੋ central London ਦੇ ਵਿੱਚ ਆ, ਉਹ outskirts of central London ਕਿਸੇ ਨੇ ਜਾਣਾ ਹੋਵੇ, you know, and if you've got a great, sometimes city apartments are actually better than having, because them type of properties will be given out on, there are people are looking for them type of properties. Yeah, so when I see call then we can go from there. Hello. हाँ जी, हेलो, हाँ जी, मैं शो च गल करनी जी। हाँ जी करो जी, मैं पवन बोलदा जी। हाँ जी पवन जी, बहुत सारा शो बढ़िया चल रहा जी, बहुत शुक्रिया तुहाडा। साडे बच्चे आ वो तुहाडे शो नूं बहुत ज्यादा इंजॉय करदे आ जी। ठीक है, थैंक यू जी, ट्राई कोशिश करी दी जी, थैंक यू। नहीं बच्चे तो अभी सभा हम तो लड़ाई साढ़े घर च पै गई जिदा का तुहाडा शो PBC चैनल से पाया, तो बच्चे कहते पवन होना कहो 2 शो करना वीक दे, भी सानू एक नहीं जरूर, बहुत तुहाडा शो इंजॉय करदे जी साडे बच्चे। हम चलो भाजी ये भी तुसीं कैसे दुआ तुहाडी, थैंक यू, गॉड ब्लैस, करांगे जरूर करांगे, पर ये हुण तुहानूं पता ही आ समय दे टाइम दी गल्लां भी हुंदियां, पर ये जिहड़े शो असीं करदे तुसीं YouTube ते भी जाके देख सकदे आ, है ना। बच्चे हुण टीवी ते बैठे ते एप्रीशिएट करो, कहंदे करो ते बहुत शो वधिया आ, ते सानूं सिੱਖਣ ਨੂੰ बहुत कुछ मिलदा, तुसीं प्रॉपर्टियां किदां रेंट ते कर सकदे। ठीक है जी, ये देखो हाँ कॉल कट हो गई जी, देखो जी सोते थैंक यू थोड़ा बहुत अप्रीशिएट दैट किसने फोन किया। देखो ये जो शो मैं फिर थोड़ा मैं दसना, ये सी अपने स्रोते लिए करीदा, ठीक नहीं गल, ये असी टाइम कट के हुण मैं अपने इत्थे आ, मैं घर भी यू नो इट्स अ फ्राइडे नाइट, हाँ जेडे मेरे एज दे आ वो दे गो आउट, दे इंजॉय देमसेल्व्स, मैं अपने थोड़े को बैठा, बिकॉज जेड़ा मैं असी जिस चीज़ भी असी आते हैं असी दिलों करीदा, वी ट्राई टू डू अवर बेस्ट इन सम गिविंग समथिंग गाइडेंस, ये असी सोचते से तकरीबन सेवा करते हैं, पर जो असी कहने हैं ना, जो मैं मुँह जो कहना है, जब मैं ये मेरे दिलों आता, ये असी ऐ नहीं उपरों दिलों कुछ चीज़ां कह दी थी, ये असी दिलों कह दियां, कद असी चल देखो हर एक का पैसा हर एक नूं प्यारा हुंदा, ये नहीं हुंदा हाँ मैनूं प्यारा हुंदा, हर एक का पैसा प्यारा हुंदा। हुण पंजाबी दे विच कहावत आ, जो करूँ उही भरू, हुण मैं तुहानूं राइट एडवाइस दूंगा, एक दिन हुण फॉर एग्जांपल मेरे मदर ने भी किते जाना होवे बस ते, जां किसने बस ते जाना होवे, मैं किते बस ते जाना होवे, मैं किते कॉवेंट्री बर्मिंघम जाना होवे, हुण मैनूं रास्ता ना पुछे ना मैनूं पता लगे, हुण मैं तो उन्हां ते डिपेंड करदा, हुण मैनूं गलत भी दे सकदे एडवाइस, पर ऑन द अदर साइड मैनूं राइट भी एडवाइस दे सकदे हैं। सो मेरे वीरो देखो हर एक चीज़ पैसा नहीं होंदी, एक होंदी सारियां इज्जत एक प्यारी होंदी है, पर ट्राई करो जिहड़े काम च तुसीं पैंदे ना सिरे ला के रखो, ये नहीं। सो प्यार ना तुसीं करो काम, सत्कार ना प्यार करो, ये जिहड़ा शो करते हैं ये हमेशा हासे वाली चीज़ां नहीं होंदियां, चलो असीं ट्राई करीदा मैं हासे वाली थोड़ी मोटी गल्लां विच होण, पर ये चीज़ां थोड़ियां सिखने दी होंदियां, असीं एक चीज़ सीख लैंदे हैं ना बंदा किते ना किते पहुंच जांदा।
ਸੋ ਤਾਂ ਹੀ ਮੈਂ ਕਹਿੰਦਾ ਹੁੰਦਾ ਜਿਹੜੇ ਆ ਡਿਫਰੈਂਟ ਟਾਈਪਸ ਆਫ ਪ੍ਰੋਪਰਟੀਜ਼ ਆ, ਹੁਣ ਜਿਹੜਾ ਜਿਹਨੇ ਸਹੀ ਬਿਲਡਿੰਗ ਦਾ ਕੰਮ ਸ਼ੁਰੂ ਕਰਨਾ ਆ ਹਨਾ, ਉਹ ਬਿਲਡਰ ਤਾਂ ਓਵਰਨਾਈਟ ਦਾ ਬਣ ਨਹੀਂ ਸਕਦਾ। ਉਹ ਆਪਣੇ ਪੰਜਾਬੀ ਭਰਾ ਚਾਹਦੇ ਹੁੰਦੇ ਆ ਅਸੀਂ ਓਵਰਨਾਈਟ ਬਣ ਜਾਈਏ, ਪਹਿਲਾਂ ਉਹਦਾ ਦਿਹਾੜੀ ਤੇ ਪਹਿਲਾਂ ਅਸੀਂ ਬਣ ਲੈਂਦੇ ਹੁੰਦੇ ਆ, ਬਾਅਦ ਦੇ ਵਿੱਚ ਦਿਨ ਭਾਈ ਤਾਂ ਹੁਣ ਤਾਂ ਅਸੀਂ ਹਨਾ ਅਸੀਂ ਤਾਂ ਹੁਣ 350 ਪਾਉਂਡ ਦਿਹਾੜੀ ਦੇ ਲੈਂਦੇ ਆ। ਕਿੰਨੇ ਚਿਰ ਦੇ ਵਿੱਚ ਭਾਜੀ ਤੁਹਾਨੂੰ ਕਿੰਨਾ ਐਕਸਪੀਰੀਅੰਸ ਆ? ਮੈਂ ਤਾਂ ਹਜੇ ਭਾਜੀ ਮੈਨੂੰ ਤਾਂ 3 ਮਹੀਨੇ ਹੋਇਆ ਇਹਨੂੰ। ਅੱਛਾ, ਮੈਂ ਕਿਹਾ ਭਾਜੀ ਫਿਰ ਤੁਹਾਡਾ ਚਾਰਜ ਕਿੱਦਾਂ 350 ਪਾਉਂਡ ਦਿਹਾੜੀ ਦਾ ਹੋ ਗਿਆ? ਦੱਸੋ ਮੈਨੂੰ, ਤੁਸੀਂ ਤੁਹਾਡਾ ਕੋਈ ਜਾਂ ਮੈਨੂੰ ਸ਼ੋਅ ਕਰੋ ਤੁਸੀਂ ਕਿੱਦਾਂ ਪ੍ਰੋਪਰਟੀ ਕਿੱਦਾਂ ਦੀ ਚੀਜ਼ ਬਣਾਈਆਂ ਹੈ। ਇਹ ਹਾਲ ਹੈ ਪ੍ਰੋਪਰਟੀ ਦਾ ਸਮਟਾਈਮਸ ਬੰਦਿਆਂ ਦਾ ਵਿੱਚ। ਵੀਰੋ ਗਰੀਡੀ ਨਾ ਹੋਇਆ ਕਰੋ, ਗਰੀਡੀ ਹੋਵੋਗੇ ਲੌਂਗ ਟਰਮ ਦੇ ਵਿੱਚ ਤੁਹਾਨੂੰ ਇਫੈਕਟ ਬਣਾ। ਤੁਹਾਨੂੰ ਲੋਕਾਂ ਨੇ ਆ ਕੇ ਕਹਿਣਾ ਇਹ ਬੰਦਿਆਂ ਨੇ ਠੋਕ ਕੇ ਪੈਸਾ ਵੀ ਲਿਆ ਪਰ ਸਾਡਾ ਕੰਮ ਵੀ ਬਹੁਤ ਖਰਾਬ ਕੀਤਾ। ਠੀਕ ਨਹੀਂ ਗੱਲ? ਹੁਣ ਜਿਹੜੀ ਪ੍ਰੋਪਰਟੀ ਬਾਰੇ ਮੈਂ ਗੱਲ ਕਰਦਾ ਸਾਂ, ਜਿਹੜੇ ਰਿਜ਼ੋਰਟਸ ਹੁੰਦੇ ਆ, ਮੈਂ ਇਹ ਤੁਹਾਨੂੰ ਕਹਿਣਾ ਐਂਡ ਤੇ ਇਹ ਗੱਲ ਆਦੀ ਹੈ ਐਕਸਪੀਰੀਅੰਸ ਦੀ ਗੱਲ ਹੁੰਦੀ ਹੈ। ਜਿਹੜੀ ਐਕਸਪੀਰੀਅੰਸ ਹੁੰਦੀ ਹੈ ਨਾ, ਬੰਦਾ ਕਿਤੇ ਨਾ ਕਿਤੇ ਐਕਸਪੀਰੀਅੰਸ ਦੇ ਨਾਲ ਪਹੁੰਚ ਜਾਂਦਾ ਹੈ। ਸੋ ਪਹਿਲਾਂ ਤੁਸੀਂ ਛੋਟੀ ਪ੍ਰੋਪਰਟੀ ਨਾਲ ਟਰਾਈ ਕਰੋ, ਫਿਰ ਡਾਕਟਰ ਕੋਲ 3-4 ਪ੍ਰੋਪਰਟੀਆਂ ਹੋ ਗਈਆਂ, ਫਿਰ ਤੁਸੀਂ ਉਹਨਾਂ ਨੂੰ ਮੇਬੀ HMO ਵੀ ਬਣਾ ਸਕਦੇ। ਜਿੱਦਾਂ ਲਾਸਟ ਵੀਕ ਦੇ ਸ਼ੋਅ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਸਾਂ HMO ਬਾਰੇ, ਉਹ ਥੋੜਾ ਮੋਟਾ ਐਕਸਪੀਰੀਅੰਸ ਦੇ ਨਾਲ ਆਦਾ, ਦਿਨੇ ਰਾਤ ਨਹੀਂ ਬਣਦਾ, ਐਕਸਪੀਰੀਅੰਸ ਦੇ ਨਾਲ। ਠੀਕ ਆ? ਸੋ ਹੁਣ ਅਸੀਂ ਇਸ ਸਬਜੈਕਟ ਤੇ ਹੁਣ ਅਸੀਂ ਇਹ ਟੌਪਿਕ ਐਂਡ ਕਰ ਦੇਣਾ। ਹੁਣ ਅਸੀਂ ਗੱਲਾਂ ਆਉਣ ਲੱਗੀਆਂ ਸਾਡੀਆਂ ਇੰਡੀਆ ਦੀ ਪ੍ਰੋਪਰਟੀਆਂ ਤੇ। ਹਾਂਜੀ, ਤੁਸੀਂ ਦੱਸੋ ਜਿਹੜੀਆਂ ਇੰਡੀਆ ਦੇ ਵਿੱਚ ਪ੍ਰੋਪਰਟੀ ਆ, ਤੁਸੀਂ ਮੈਨੂੰ ਆਪਣਾ ਸਲਾਹ ਵੀ ਦੇ ਸਕਦੇ ਹੋ ਫੋਨ ਕਰਕੇ। ਹੁਣ ਆਪਣੇ ਬੰਦਿਆਂ ਨੂੰ ਜਾਗ ਆਦੀ ਹੋਣੀ ਆ। ਹੁਣ ਤਾਂ ਭਾਜੀ ਸਾਡਾ ਸੋਢੀ ਸਾਹਿਬ ਹੈ ਨਾ, ਇੰਡੀਆ ਦੀ ਪ੍ਰੋਪਰਟੀ ਬਾਰੇ ਗੱਲ ਕਰਨ ਲੱਗਾ। ਤੁਸੀਂ ਮੈਨੂੰ ਦੱਸੋ ਤੁਸੀਂ ਕੀ ਸੋਚਦੇ ਆ ਇੰਡੀਆ ਬਾਰੇ, ਪ੍ਰੋਪਰਟੀਆਂ ਬਾਰੇ? ਉੱਥੇ ਜਿਹੜੇ ਲੋਕੀ ਹੁਣ ਇੰਡੀਆ ਦੇ ਵਿੱਚ ਪ੍ਰੋਪਰਟੀਆਂ ਵੇਚਦੇ ਆ, ਉਹ ਕੋਈ ਚੰਗੀ ਚੀਜ਼ ਆ ਜਾਂ ਡਿਪੈਂਡਿੰਗ ਔਨ ਦ ਸਿਚੁਏਸ਼ਨ? ਹੁਣ ਇੱਕ ਤਾਂ ਇਨ ਮਾਈ ਐਕਸਪੀਰੀਅੰਸ ਜੋ ਮੈਂ ਦੇਖਦਾ ਅਸੀਂ ਇੰਡੀਆ ਦੇ ਵਿੱਚ ਪ੍ਰੋਪਰਟੀਆਂ ਵੇਚੀ ਦੀਆਂ, ਬਹੁਤ ਪ੍ਰੋਪਰਟੀਆਂ ਵੇਚੀ ਦੀਆਂ ਇੰਡੀਆ ਦੇ। ਜਦ ਅਸੀਂ ਦੇਖੀ ਨਹੀਂ ਇਹ ਚੀਜ਼ਾਂ ਹੁੰਦੀਆਂ, ਇੱਕ ਤੇ ਦੂਜੇ ਇੱਕ ਨੇ ਭਰਾ ਨੇ ਇੰਨੀ ਕੋਠੀ ਪਾਈ ਆ, ਦੂਜੇ ਨੇ 4 ਮੰਜ਼ਲੀ ਕੋਠੀ ਪਾਣੀ ਆ। ਆਹੋ, ਫਿਰ ਲੰਬੜਦਾਰ ਆ ਜਾਂਦਾ, ਲੰਬੜਦਾਰ ਕਹਿੰਦਾ ਯਾਰ ਅਸੀਂ ਪਿੱਛੇ ਥੋੜ੍ਹਾ ਰਹਿਣਾ ਆ, ਅਸੀਂ ਤਾਂ 6 ਮੰਜ਼ਲੀ ਪਾਵਾਂਗੇ। ਪਸ਼ਾਕ ਉੱਥੇ ਰਹਿਣਾ ਇੱਕ ਵੀ ਨਹੀਂ ਦਿਨ ਹੁੰਦਾ ਕੋਠੀ ਦੇ ਵਿੱਚ, ਉਦਾਂ ਹੀ ਹੁੰਦਾ। ਹਾਂ ਦੇਖ ਲਾ ਜੀ, ਅਸੀਂ ਤਾਂ 6 ਮੰਜ਼ਲੀ ਕੋਠੀ ਪਾਈ। ਜਦ ਫਿਰ ਸਾਲ ਬਾਅਦ ਜਾਂ 2 ਸਾਲਾਂ ਬਾਅਦ ਉਹ ਕੋਠੀ ਨੂੰ ਜਾ ਕੇ ਤੁਸੀਂ ਰੰਗ ਕਰਾਉਣਾ, ਹਾਏ ਭਾਜੀ ਉਹ ਤਾਂ ਸਾਰਾ ਖਰਚਾ ਬਹੁਤ ਹੁੰਦਾ। ਹਾਏ ਜੀਤੋ ਕੀ ਕਰੀਏ ਹੁਣ ਵਿਚਾਰੀ ਜੀਤਿਆਂ ਨੂੰ ਹੁਣ ਦੱਸਿਆ ਸੀ ਕਾਨੇ ਨੂੰ, ਫਿਰ ਬਾਅਦ ਵਿੱਚ ਤੁਸੀਂ ਕਹਿਣਾ, ਪਹਿਲਾਂ ਤਾਂ ਤੁਹਾਡੀ ਵਾਈਫ ਨੇ ਕਹਿਣਾ ਹਾਂਜੀ ਏਦਾਂ ਕਰ 2 ਕਮਰੇ ਦੇ ਬਣਾ ਲਓ, ਅਸੀਂ ਤਾਂ ਥੋੜੇ ਚੇਲੇ ਜਾਣਾ ਹੁੰਦਾ, 2 ਕਮਰੇ ਦਾ ਤੁਸੀਂ ਬਣਾ ਲਓ ਨਾ। ਅਸੀਂ ਕੱਲ ਹੀ ਪੁੱਛਣਾ ਕਿਸੇ ਦੀ, ਅਸੀਂ ਤਾਂ ਸਭ ਤੋਂ ਬੜੀ ਕੋਠੀ ਪਾਣੀ ਹੈ। ਮੈਂ ਇਹ ਕਹਿਣਾ ਨੂੰ ਦੇਖੋ, ਜਿਹੜੀ ਲੈਂਡ ਹੁੰਦੀ ਹੈ ਨਾ, ਜਿਹੜੀ ਪ੍ਰੋਪਰਟੀ ਜਿਹਦੇ ਅਸੀਂ ਜ਼ਮੀਨ ਕਹਿੰਦੇ ਆ, ਮੈਂ ਤਾਂ ਇਹ ਹਰੇਕ ਨੂੰ ਐਡਵਾਈਸ ਦੇ ਸਕਦਾ, ਜਿਹੜੀ ਉਹ ਤੁਹਾਡੀ ਪ੍ਰੋਪਰਟੀ ਇੰਡੀਆ ਦੀ ਹੁੰਦੀਆਂ ਨੇ, ਜੋ ਮੇਰੇ ਮਾਂ ਪਿਓ ਨੇ ਮੈਨੂੰ ਸਿਖਾ ਲਿਆ ਹੈ। ਪ੍ਰੋਪਰਟੀ ਸੰਭਾਲਣੀ ਸਮਟਾਈਮਸ ਇੰਡੀਆ ਦੇ ਵਿੱਚ ਜਿਹੜੀਆਂ ਕੋਠੀਆਂ ਹੁੰਦੀਆਂ ਕਿ ਇੰਨੇ ਲੋਕਾਂ ਨੇ ਬੜੀਆਂ ਬਣਾਈਆਂ ਹੈ, ਸਮਟਾਈਮਸ ਉਹ ਸੰਭਾਲਣੀਆਂ ਸਮਟਾਈਮਸ ਔਖੀਆਂ ਹੋਈਆਂ ਨੇ, ਉਹਦੇ ਵਿੱਚ ਮੇਨਟੇਨੈਂਸ ਬਹੁਤ ਹੁੰਦਾ ਹੈ। ਹੁਣ ਜਦ ਵੀ ਸਮਟਾਈਮ ਕਈ ਤਾਂ ਇੱਕ ਵਾਰੀ ਜਾਂਦੇ 2 ਸਾਲਾਂ ਦੇ ਵਿੱਚ, ਹੁਣ ਤੁਸੀਂ 2 ਸਾਲ ਜਾਂ ਬਾਅਦ ਤੁਸੀਂ ਜਾਂਦੇ ਆ, ਤੁਸੀਂ 3 ਹਫ਼ਤੇ ਰਹਿਣਾ ਆ, 2 ਹਫ਼ਤੇ ਦਾ ਤੁਹਾਨੂੰ ਉਹਨੂੰ ਰੰਗ ਕਰਾਣੇ ਨੂੰ ਲੱਗ ਜਾਣਾ ਹੈ, ਫਿਰ ਤੁਸੀਂ ਉੱਥੇ ਇੰਜੋਏ ਕੀ ਕਰਨਾ ਹੈ? ਉਹੀ ਉੱਦਾਂ ਦੀ ਪ੍ਰੋਪਰਟੀ ਬਣਾਓ, ਬੇਸ਼ੱਕ 2 ਕਮਰੇ ਦੀ ਪ੍ਰੋਪਰਟੀ ਹੋਵੇ, ਉਹਨੂੰ ਤੁਸੀਂ ਚੰਗੀ ਤਰ੍ਹਾਂ ਉਹਨੂੰ ਸੰਭਾਲ ਸਕਦੇ ਆ। ਇਹ ਨਹੀਂ ਅਸੀਂ ਦੂਸਰੀ ਰੀਸ ਕਰਕੇ ਅਸੀਂ ਉਹਨਾਂ ਤੋਂ ਵੀ ਬੜੀ ਕੋਠੀ ਬਣਾਈਏ।
हाँ तुसी जाने साल दे विच 6 महीने बाद तुसी जाने 5 महीने तुसी साल दे तुसी 5 वारी जाने फिर तो ठीक आ फिर तो थोड़ा बढ़दा भी हाँ तुसी चलो कोठी बनाओ पर दूसरी दी रीसा ना करो मेरे वीरो क्योंकि थोड़ा अपने बंदे हाँ मैं तुहानू की दसां हाल अपने दे ਹੁਣ ਆਪਣੇ ਲੋਕੀ ਇੰਨੇ ਪ੍ਰੋਪਰਟੀ ਇੰਡੀਆ ਦੇ ਵਿੱਚ ਵੇਚ ਰਹੇ ਹਨ ਐਕਚੁਅਲੀ ਮੈਨੂੰ ਇੰਨਾ ਦੁੱਖ ਲੱਗਦਾ ਜਾਂ ਸਾ ਕੋਈ ਪ੍ਰੋਪਰਟੀ ਚਲੋ ਸਾਨੂੰ ਸਾਡਾ ਤਾਂ ਸਾਡਾ ਤਾਂ ਬਿਜ਼ਨਸ ਆ ਪਰ ਉਸ ਸਾਈਡ ਤੇ ਸਾਨੂੰ ਇੰਨਾ ਦੁੱਖ ਸਮਟਾਈਮਸ ਲੱਗਦਾ ਹੁੰਦਾ ਜਦ ਕੋਈ ਆਪਣਾ ਕਹਿੰਦਾ ਭਾਜੀ ਹੁਣ ਅਸੀਂ ਜ਼ਮੀਨ ਵੇਚਣੀ ਹੁਣ ਕਿਸੇ ਦਾ ਉਹਨਾਂ ਦੇ ਪੜਦਾਦਿਆਂ ਨੂੰ ਪਤਾ ਲੱਗ ਜਾਵੇ ਜਾਂ ਉਹਨਾਂ ਨੂੰ ਦਾਦਿਆਂ ਨੂੰ ਪਤਾ ਲੱਗ ਜਾਵੇ ਉਹਨਾਂ ਨੇ ਜ਼ਮੀਨ ਵੇਚਣੀ ਹੈ ਉਹਨਾਂ ਦਾ ਵਿਚਾਰੇ ਦਾ ਧੂਆਂ ਨਿਕਲ ਜਾਣਾ ਹੈ ਪਹਿਲਾਂ ਮੇਰੇ ਹੁਣ ਮੈਂ ਤੁਹਾਨੂੰ ਕਹਿੰਦਾ ਮੇਰੇ ਫਾਦਰ ਦਾ ਨਿਕਲ ਜਾਣਾ ਮੈਂ ਇਹਨੂੰ ਕਹਿ ਦਵਾਂ ਹੁਣ ਡੈਡੀ ਮੈਂ ਤਾਂ ਇੰਡੀਆ ਜਾਣਾ ਨਹੀਂ ਹੁਣ ਤੂੰ ਵੇਚ ਦੇ ਸੋ ਮੇਰੀ ਚੀਜ਼ਾਂ ਦੇਖੋ ਜਿਹੜੀ ਇਹ ਜ਼ਮੀਨ ਹੁੰਦੀ ਆ ਨਾ ਉਹਨੂੰ ਥੋੜਾ ਮੋਟਾ ਸੰਭਾਲਣਾ ਸੌਖਾ ਹੁੰਦਾ ਉਹਨੂੰ ਤੁਹਾਨੂੰ ਕੋਈ ਨਾ ਰੰਗ ਰੂਪ ਕਰਾਉਣਾ ਪੈਂਦਾ ਨਾ ਉਹਦਾ ਕੋਈ ਤੁਹਾਨੂੰ ਉਹਦਾ ਕੋਈ ਪੇਂਟ ਬੋਰਡ ਨਾ ਉਹਦਾ ਕੋਈ ਸੇਕ ਸੁਕ ਲੱਗਦਾ ਹੁਣ ਤੁਸੀਂ ਹਾਲੇ ਤੇ ਤੁਸੀਂ ਈਜ਼ੀ ਸੰਭਾਲਣਾ ਬਹੁਤ ਇਨ ਮਾਈ ਓਪੀਨੀਅਨ ਮੈਂ ਆਪਣੇ ਐਕਸਪੀਰੀਅੰਸ ਤੋਂ ਦੱਸਦਾ ਇਹ ਮਾਈ ਐਕਸਪੀਰੀਅੰਸ ਸ਼ਾਇਦ ਤੁਹਾਡਾ ਐਕਸਪੀਰੀਅੰਸ ਡਿਫਰੈਂਟ ਵੀ ਹੋ ਸਕਦਾ ਪਰ ਜੋ ਮੇਰਾ ਐਕਸਪੀਰੀਅੰਸ ਆ ਹੁਣ ਅਸੀਂ ਕੋਲ ਹੋਰ ਲੈਂਦੇ ਆ then we can go from there ਫਿਰ ਅਸੀਂ ਦੇਖਦੇ ਆ let's have a look sorry ਉਹ ਕੱਟ ਆਫ ਕੋਲ ਹੋ ਗਈ ਆ ਫਿਰ ਤੁਸੀਂ ਇੱਕ ਵਾਰੀ ਫੇਰ ਟਰਾਈ ਕਰ ਸਕਦੇ you can also try again ਅਸੀਂ ਤੁਹਾਨੂੰ ਮੈਸੇਜ ਪੜ੍ਹ ਲੈਂਦੇ ਆ Mr. Bobby Singh Bobby okay really like your show keep it up good work thank you appreciate it so ਕਿਸੇ ਨੇ again ਤੁਸੀਂ ਫੋਨ ਕਰਨਾ you can try again sorry ਤੁਹਾਡੀ ਮਿਸ ਕਾਲ ਹੋ ਗਈ ਆ but you're most welcome to call in again ਪਰ ਜਿੱਦਾਂ ਅਸੀਂ ਗੱਲ ਕਰਦੇ ਸਕੇ ਤੁਸੀਂ ਆਪਣਾ ਦੱਸੋ ਤੁਹਾਡਾ ਕੀ ਐਕਸਪੀਰੀਅੰਸ ਆ ਹੁਣ ਤਾਂ ਸਭ ਥੋੜੀ ਜਿਹੀ ਮਿੰਟ ਰਹਿ ਗਏ ਆ ਇਹਦੇ ਵਿੱਚ so you can call in again otherwise ਅਸੀਂ next week ਦੇ ਜਿਹੜੇ ਸ਼ੋਅ ਅਸੀਂ ਕਰਨਾ next week ਸ਼ੋਅ ਦੇ ਵਿੱਚ ਅਸੀਂ we will try to focus more on this India properties ਅਸੀਂ ਚਾਹਾਂਗੇ ਅਸੀਂ ਜ਼ਿਆਦਾ ਅਸੀਂ ਪ੍ਰਾਪਰਟੀ ਦੇ ਵਿੱਚ ਇਹ ਗੱਲ ਕਰੂੰਗੇ ਪਰ ਇਹ ਤੁਸੀਂ ਦੇਖ ਲਓ ਜਿਹੜੀ ਇੰਡੀਆ ਦੀ ਪ੍ਰਾਪਰਟੀਆਂ ਹੁੰਦੀਆਂ in my eyes it's a gold mine ਹਨਾ ਇਨਵੈਸਟਮੈਂਟ ਲਈ ਜਾਂ ਤੁਸੀਂ ਆਪਣੇ ਘਰ ਲਈ ਹਾਂ ਅਸੀਂ ਫੇਰ ਕੋਲ ਲੈਂਦੇ ਹਾਂ ਹੈਲੋ हाँ जी बोलो जी ਪੁੱਛ ਰਿਹਾ ਜੀ ਤੁਹਾਨੂੰ हाँ जी ਕੁਆਲੀਫਿਕੇਸ਼ਨ ਕੀ ਹੈ हाँ जी ਕੁਆਲੀਫਿਕੇਸ਼ਨ ਕੀ ਹੈ ਜਿਹੜੇ ਬੰਦੇ ਆ ਸਕਰੀਨ ਤੇ ਹੁਣ ਦੇਖ ਰਹੇ ਆ sorry I can't understand you so फिर बोलियो again can't understand me मैं बस पंजाबी बोलता प्योर हाँ पंजाबी जी so this a technical difficulty yes sorry I can't understand you but ਜਿਹੜਾ ਅਸੀਂ ਹੁਣ next week ਦੇ ਵਿੱਚ ਅਸੀਂ ਗੱਲ ਕਰਾਂਗੇ ਅਸੀਂ ਫਿਰ we will try and our best ਪਰ ਜਿੱਦਾਂ ਤੁਹਾਨੂੰ ਮੈਂ ਦੱਸਦਾ ਸਾਂ ਜਿਹੜੇ ਅਸੀਂ ਕੋਸ਼ਿਸ਼ ਕਰੀਦੀ ਆ our level best to answer all you know the best from our experience ਜੋ ਸਾਡਾ experience ਆ again ਹਰੇਕ ਦਾ ਐਕਸਪੀਰੀਅੰਸ ਡਿਫਰੈਂਟ ਹੁੰਦਾ ਹਰੇਕ ਦਾ ਐਕਸਪੀਰੀਅੰਸ ਡਿਫਰੈਂਟ ਹੁੰਦਾ ਤੁਹਾਡਾ ਡਿਫਰੈਂਟ ਐਕਸਪੀਰੀਅੰਸ ਹੋ ਸਕਦਾ ਸਾਡਾ ਡਿਫਰੈਂਟ ਐਕਸਪੀਰੀਅੰਸ ਹੋ ਸਕਦਾ ਹੈ ਪਰ ਫਿਰ ਵੀ ਉਹਦੇ ਵਿੱਚ ਇਹ ਹੁੰਦਾ ਤੁਸੀਂ ਲੌਂਗ ਟਾਈਮ ਦਾ ਤੁਹਾਡਾ ਕੀ ਹੈ ਠੀਕ ਨਹੀਂ ਗੱਲ ਸੋ ਜਿਹੜੀ ਇਨਵੈਸਟਮੈਂਟ ਪ੍ਰਾਪਰਟੀਆਂ ਹੁੰਦੀਆਂ ਮੈਂ ਤਾਂ ਇਹ ਕਹਿਣਾ if somebody is able to invest into a property and you've got an experience investing into these types of properties there is no harm investing into a property no harm but ਉਹਦੇ ਵਿੱਚ ਜਿਹੜੀ ਮੈਨੇਜਮੈਂਟ ਉਹਦੀ ਕਰਨੀ ਹੁੰਦੀ ਆ ਕਈ ਲੋਕੀ ਹੈਗੇ ਆ ਵਿਚਾਰੇ ਆਪਣੇ ਬਜ਼ੁਰਗ ਤੁਸੀਂ ਕਹਿ ਸਕਦੇ ਆ ਜਾਂ ਆਪਣੇ ਹੈਗੇ ਸਰੋਤੇ
they are trying to invest into properties themselves. ਹੁਣ ਸਾਰੀ ਉਮਰ ਤਾਂ ਕਰ ਨਹੀਂ ਸਕਦੇ। ਹੁਣ ਕਈ ਘਰਾਂ ਦੇ ਵਿੱਚ ਇਹ ਵੀ ਹੈਗਾ ਆ ਜਿਹੜੇ ਉਹਨਾਂ ਦੇ ਫੈਮਿਲੀ ਦੇ ਵਿੱਚ ਹੁਣ ਨਿਆਣਿਆਂ ਦੀ ਆਪਣੀ ਜੌਬਾਂ ਹੁੰਦੀਆਂ, and some people are not interested, so ਉਨਾ ਹੀ ਵਧਾਓ ਜਿੰਨਾ ਤੁਸੀਂ ਮੈਨੇਜ ਕਰ ਸਕਦੇ ਆ। ਮੇਰੇ ਤਾਂ ਇਹ ਐਕਸਪੀਰੀਅੰਸ ਦੇ ਵਿੱਚ ਇਹ ਆ, ਜਿਹੜਾ ਐਕਸਪੀਰੀਅੰਸ ਹੁੰਦਾ ਨਾ, ਜਿਹੜੇ ਬੰਦੇ ਨੇ ਐਕਸਪੀਰੀਅੰਸ ਦੇ ਵਿੱਚ ਐਕਸਪੀਰੀਅੰਸ ਨਾਲ ਜਿਹੜਾ ਬੰਦਾ ਸਿੱਖਦਾ, in my opinion they go a long way, a long way, but that's my experience। ਹੁਣ ਇਹਦਾ ਮਤਲਬ ਇਹ ਨਹੀਂ ਹੁੰਦੀ ਕਿਸੇ ਕੋਲ ਕਈ ਲੋਕਾਂ ਨੇ ਫੋਰ ਐਗਜ਼ਾਮਪਲ ਚੀਜ਼ ਦੇ ਵਿੱਚੋਂ ਸਿੱਖ ਕੇ, ਹੁਣ ਜਿਹੜਾ ਬਿਲਡਰ ਹੁੰਦਾ ਉਹਨੇ ਸਿੱਖ ਕੇ ਕੰਮ ਸ਼ੁਰੂ ਕੀਤਾ ਹੁੰਦਾ ਬਜ਼ਾਰਿਆਂ ਨੇ, ਜਿਹੜੇ ਨੇ ਅਸਲੀ ਕੰਮ ਕਰਨਾ ਹੁੰਦਾ। ਪਰ ਹੁਣ ਜਿਹੜਾ ਇਸ ਵੀਕ ਦਾ ਸ਼ੋਅ, I think we've got about maybe 3 or 4 minutes left, but ਜਿਹੜੇ ਅਸੀਂ next week show ਦੇ ਵਿੱਚ we're going to try and get a specialist ਜਿਹੜੇ ਤੁਹਾਡੇ for example that can answer, we're going to try to answer your questions, especially what we're trying to bring arrange is going to be on stamp duty। ਜਿਹੜੀ stamp duty ਆ ਆਪਣੇ ਕਾਫੀ ਸਰੋਤਿਆਂ ਦੀ ਆਈਆਂ, ਪਰ these days you know ਇਸ ਵੀਕ ਦਾ ਜਿਹੜਾ ਸ਼ੋਅ ਦਾ ਸਗਾ ਐਂਡ today's show, they wanted to find out more about, they wanted to carry us on more about holiday lets। ਠੀਕ ਨਹੀਂ ਗੱਲ? So depending on ਹੁਣ ਅਸੀਂ ਕੋਈ ਕੋਲ ਅੱਜ ਲੈਣੀ ਨਹੀਂ, no more today, but next week you are most welcome to call in। ਅਸੀਂ ਫਿਰ ਪ੍ਰੋਪਰਟੀਆਂ ਦੀ ਇੰਡੀਆ ਬਾਰੇ ਚੱਲੀ ਰੱਖਾਂਗੇ। We will continue that। ਤੁਸੀਂ ਆਪਣਾ ਐਕਸਪੀਰੀਅੰਸ ਸਾਨੂੰ ਸ਼ੇਅਰ ਵੀ ਕਰ ਸਕਦੇ ਆ। Give us your experience on what you ਤੁਹਾਡਾ ਕੀ ਸੋਚ ਆ। ਹਰੇਕ ਦੀ different ਸੋਚ ਹੁੰਦੀ ਆ ਇੰਡੀਆ ਦੇ ਪ੍ਰੋਪਰਟੀਆਂ ਬਾਰੇ। But you can ring in next week and you can discuss with us what your thinking is, what you want to do, you know, what ਤੁਸੀਂ ਕੀ ਸੋਚਦੇ ਇੰਡੀਆ 'ਚ ਪ੍ਰੋਪਰਟੀ ਚੀਜ਼ ਵਧੀਆ ਹੁੰਦੀ ਆ ਜਾਂ ਰੱਖਣੀ ਚੀਜ਼ ਵਧੀਆ ਹੁੰਦੀ ਆ। ਤੁਸੀਂ ਆਪਣਾ ਸਾਂਝ ਪਾ ਸਕਦੇ ਆ। ਠੀਕ ਨਹੀਂ ਗੱਲ? ਪਰ ਇਹਦਾ ਇਹ ਹੁੰਦਾ ਹਰੇਕ ਦਾ ਆਪਣਾ ਐਕਸਪੀਰੀਅੰਸ ਡਿਫਰੈਂਟ ਹੁੰਦਾ। ਮੈਂ ਇਸ ਸ਼ੋਅ ਦੇ ਵਿੱਚ ਇਹ ਨਹੀਂ ਕਹਿੰਦਾ ਮੈਂ ਹੀ ਰਾਈਟ ਆ। ਠੀਕ ਨਹੀਂ? ਇਹਦਾ ਮੈਂ ਇਹ ਨਹੀਂ ਕਹਿੰਦਾ ਮੈਂ ਰਾਈਟ ਆ, ਪਰ ਮੈਂ ਐਕਸਪੀਰੀਅੰਸ ਤੋਂ ਗੱਲ ਕਰਦਾ। ਠੀਕ ਨਹੀਂ ਗੱਲ? Experience is something that is learnt over time। ਠੀਕ ਨਹੀਂ ਗੱਲ? So hopefully next week we will continue this, then hopefully in the first half we will talk about stamp duty, then in the second half we will talk about India properties, or we'll talk about India in the first, then stamp duty in the second। ਠੀਕ ਨਹੀਂ ਗੱਲ? So ਹੁਣ ਤਕਰੀਬਨ ਸਾਡੇ ਕੋਲ 1 ਮਿੰਟ ਦਾ ਸਮਾਂ ਰਹਿ ਗਿਆ, I think 1 minute ਤੱਕ ਰਹਿ ਗਿਆ। And I look forward to seeing you next week। ਕਿਸੇ ਨੂੰ, if somebody liked what you think is right, you can go onto YouTube if you want to, you know, to see any time on the next week we can learn our call learning and we can go from there। But it's been great speaking to you। Next week ਫਿਰ ਮਿਲਾਂਗੇ same time ਤੇ 8 ਵਜੇ Friday, and I will see you then next week same time। God bless।